हवा देवर के आते तेरा नाम लिख लिया पौड़ लई मैं तेनू करना प्यार सिख लिया जेड़े राहां ते तेरे पै जांदे ने कदम दिल ता कर दे चुम लवा तेरे राह मेरे सनम हवा देवर के आते तेरा नाम सिख लिया पौड़ लई मैं तेनू करना प्यार सिख लिया सत श्री अकाल जी सत श्री अकाल बच्चे वाह वाह साहिल साहिल यार तू इन्ना सोहना भी गाना यार बस भाजी की करिए हुण इस स्टेज का सुरूर ही इन्ना चढ़ गया मेरे उत्ते मेरा भी मन करके कि मैं भी गावा वेरी नाइस थैंक यू भाजी सचिन भाजी हाँ जी थोड़े भी कमेंट्स हो जाए क्योंकि अगली कमेंट्स सोच रहे हैं एक ही बोलेंगे हुण जी बहुत सोहना गाया साहिल यार तेनू गाना हुण करना चाहिए अपना मैनू लगता है इदा थैंक यू सो मच भाजी ते बीर सिंह जी थोड़े पुछण तो पहला मैं खुद ही दस देना जो मेरी गलती सी मैं क्या हवा ते वर्किया दे नाम सिख लिया हाँ इतने की गलती हो गई सी मैं जज तुहानू जज करन नहीं आया मैं भाजी वो ताकड़ परफॉर्मेंस मेरे वालों दे रहे हो अज तुसी ओए होए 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 थैंक यू भाजी थैंक यू सो मच लव यू सो मच लव यू सो मच चलो जी थैंक यू सो मच सो दोस्तों ये है जी नशा इस स्टेज का कि मैनू भी चढ़ गया तो मैं भी इतने गाने लिए मजबूर हो गया सो मैं थोड़ा सारे का साहिल बटोलिया स्वागत करना जी इन्हें सुरीले स्वैगी छोटे बच्चों की म्यूजिकल खेड में 9 बजे इसका अमूल प्रेजेंट वॉइस ऑफ पंजाब छोटा चैंप सीजन 4 साड़ी फुल तैयारी है शो दे को प्रेजेंटर ने कोलगेट स्ट्रॉन्ग टीथ ते पतंजलि हर्बल पावर वीटा पावर्ड बाय गुड नाइट एडवांस्ड एक्टिव प्लस एंड लाइफ बॉय असोसिएट स्पॉन्सर ने जॉली तुलसी 51 ड्रॉप सो दोस्तों साडा ये मुकाबला सैमीफाइनल के वक्-वक् रंगों के विचों निकलता होया पहुंच गया जी अपने आखिरी एपीसोड से जिथे ये सुरीले बच्चे बिल्कुल तैयार ने जी एक दूसरे को जबरदस्त टक्कर देने वास्ते पहुंचे हुए ने जी ये 6 सुरीले बच्चे इन्हें एक बार जोरदार ताड़िया मार दो जजिस बच्चो ऑल सेट क्या बात है लै फिर हुण ए बच्चो लास्ट एपीसोड है सैमीफाइनल का इस तो बाद है जी वॉइस ऑफ पंजाब छोटा चैंप सीजन 4 का ग्रैंड फिनाले ते इत्थे मैं एक ही गल कह सकता कि मंजिल इन्हां बच्चों के बिल्कुल सामने अज है जी सैमीफाइनल का आखिरी एपीसोड तो उस तो बाद साडे जजिस डिसाइड करनगे कि इन्हां बच्चों के विचों किन्ने बच्चे पहुँचणगे जी वॉइस ऑफ पंजाब छोटा चैंप सीजन 4 के ग्रैंड फिनाले विच ये जजिस जदों भी आपां सीजन नूं अगे लैके चलते हैं तो एक यादा जुड़ जांदियां ने एक सफ़र असी पूरा तय करते हैं असी सिटी ऑडिशन तो शुरू होए सीगे हुण पहुँच गए जी सैमीफाइनल के आखिरी एपीसोड तक की कहना चाहोगे जी इन्हां बच्चों तो दूर होने का एक जिहड़ा दिल च एहसास हुंदा ना वो सैड जिहा हुंदा बिल्कुल जी ते जदों हुण किसे नूं भी चंगा नहीं लगता पर शो दा दस्तूर है दुनिया दा दस्तूर है सो यही गल्लां हुंदियां बाकी बच्चे वधिया गा रहे हैं और मैं उम्मीद है कि अज भी वधिया ही गाउणगे और जो बेस्ट होणगे वो ग्रैंड फिनाले जाणगे राइट जी बिल्कुल जी थैंक यू सो मच जजिस तो हुण आपां सदा देण जा रहे हैं जी उन्हां नूं जो इन्हां बच्चों के सुरां नूं तराश दे रहे इन्हां नूं सिखाउंदे ने संगीत जी हाँ दोस्तों द मेंटर ऑफ वॉइस ऑफ पंजाब छोटा जैम सीजन 4 श्री सुरेंद्र बच्चन जी बैरबन जी सत श्री अकाल जी ਸਤਿ ਸ਼੍ਰੀ ਅਕਾਲ ਸੋ ਸਰ ਲਾਸਟ ਐਪੀਸੋਡ ਹੈ ਜੀ ਸਟੂਡੀਓ ਰਾਊਂਡ ਦਾ ਕੀ ਕਹਿਣਾ ਚਾਹੋਗੇ ਬਸ ਮੇਰਾ ਆਸ਼ੀਰਵਾਦ ਹੈ ਬਾਕੀ ਇਹਨਾਂ ਵੱਲੋਂ ਬਹੁਤ ਮਿਹਨਤ ਹੈ ਅਸੀਂ ਕੋਸ਼ਿਸ਼ ਕੀਤੀ ਜੋ ਪ੍ਰਭੂ ਨੇ ਬਖਸ਼ਿਆ ਹੋਇਆ ਸੀ ਜੀ ਬਾਕੀ ਇਹਨਾਂ ਦੀ ਗਾਇਕੀ ਅੱਗੇ ਆਈ ਚਲੋ ਜੀ ਬਿਲਕੁਲ ਜੀ ਅੱਜ ਆਖਰੀ ਐਪੀਸੋਡ ਹੈ ਇਸ ਤੋਂ ਬਾਅਦ ਫਿਰ ਇਹ ਬੱਚੇ ਪਹੁੰਚਣਗੇ ਜੀ ਗ੍ਰੈਂਡ ਫਿਨਾਲੇ ਦੇ ਵਿੱਚ ਸੋ ਸਾਰੇ ਅਸੀਂ ਉਸੇ ਮੰਚ ਦੀ ਵੇਟ ਕਰ ਰਹੇ ਹਾਂ ਬਿਲਕੁਲ ਇੱਥੋਂ ਤੱਕ ਅਸੀਂ ਪਹੁੰਚ ਗਏ ਹਾਂ ਥੈਂਕ ਯੂ ਸੋ ਮਚ ਸਰ ਥੈਂਕ ਯੂ ਅਤੇ ਹੁਣ ਮੈਂ ਵੈਲਕਮ ਕਰਨਾ ਚਾਹਾਂਗਾ ਜੀ ਸਾਡੇ ਐਪੀਸੋਡ ਦੇ ਸੈਲੀਬ੍ਰਿਟੀ ਗੈਸਟ ਦਾ ਜੀ ਹਾਂ ਦੋਸਤੋ ਉਹਨਾਂ ਦੇ ਬਾਰੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਉਹਨਾਂ ਦੀ ਆਵਾਜ਼ ਦਾ ਜਾਦੂ ਪੂਰੀ ਦੁਨੀਆ ਦੇ ਵਿੱਚ ਸਾਰੇ ਪੰਜਾਬੀਆਂ ਦੇ ਦਿਲਾਂ ਦੇ ਉੱਤੇ ਛਾਇਆ ਹੋਇਆ ਹੈ ਦਿਲ ਜਾਨੀ ਸਾਡੇ ਨਾਲ ਦਗਾ ਕਰ ਗਏ ਹੁਣ ਸੱਜਣ ਪਿਆਰਿਆਂ ਦੀ ਲੋੜ
ਮਹੀਨਾ ਆਰਣੇ ਜੀ ਹਰਜੀਤ ਹਰਮਨ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਠਾਕ ਹੋ ਜੀ ਬਹੁਤ ਵਧੀਆ ਸਹਿਲ ਜੀ ਸੋ ਸਭ ਤੋਂ ਪਹਿਲਾਂ ਵੋਇਸ ਆਫ ਪੰਜਾਬ ਛੋਟਾ ਚੈਂਪਸ ਦੇ ਫੋਰਥ ਸੀਜ਼ਨ ਦੇ ਸਾਰੇ ਪੰਜਾਬ ਦੀ ਫੁਲਵਾੜੀ ਸੋ ਸਾਰੇ ਪ੍ਰਤੀਯੋਗੀਆਂ ਨੂੰ ਮੈਂ ਸ਼ੁਭਕਾਮਨਾਵਾਂ ਭੇਟ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬਣਦੀ ਮਿਹਨਤ ਦਾ ਰਿਜ਼ਲਟ ਜਿਹੜਾ ਪਰਮਾਤਮਾ ਨਤੀਜਿਆਂ ਦੇ ਝੋਲੀ ਪਾਵੇ ਅਤੇ ਜੱਜਸ ਕਿ ਵਾਹ ਕਮਾਲ ਹੈ ਜੀ ਭਾਅ ਜੀ ਇਹ ਹੈ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ ਇਸ ਤੋਂ ਬਾਅਦ ਹੈ ਜੀ ਗ੍ਰੈਂਡ ਫਿਨਾਲੇ ਇਹ 6 ਬੱਚੇ ਬਿਲਕੁਲ ਤਿਆਰ ਨੇ ਪਰਫਾਰਮੈਂਸਿਸ ਦੇਣ ਵਾਸਤੇ ਕੁਝ ਕਹਿਣਾ ਚਾਹੋਗੇ ਬੱਚਿਆਂ ਨੂੰ ਅੱਜ ਦੇ ਇਸ ਐਪੀਸੋਡ ਵਾਸਤੇ ਬਿਲਕੁਲ ਜੀ ਸੁਰਿੰਦਰ ਵਾਚਨ ਜੀ ਨੇ ਬੜੀ ਮਿਹਨਤ ਕਰਕੇ ਟੀਮ ਤਿਆਰ ਕੀਤੀ ਸਰਦਾਰ ਜੀ ਕੀ ਹਾਲ ਆ ਗੁੱਡ ਬਹੁਤ ਸੋਹਣਾ ਲੱਗਦਾ ਸੋ ਮੇਰੇ ਵੱਲੋਂ ਸ਼ੁਭਕਾਮਨਾਵਾਂ ਬਾਕੀ ਸੁਣਦੇ ਹਾਂ ਠੀਕ ਹੈ ਜੀ ਅਤੇ ਪਰਮਾਤਮਾ ਅਤੇ PTC ਚੈਨਲ ਪੰਜਾਬੀ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਬੱਚਿਆਂ ਨੂੰ ਪਲੇਟਫਾਰਮ ਦਿੰਦੇ ਆ ਬੜਾ ਔਖਾ ਸੋ ਮੇਰੀਆਂ ਬੈਸਟ ਵਿਸ਼ਸ ਤੁਹਾਡੇ ਨਾਲ ਨੇ ਥੈਂਕ ਯੂ ਓਕੇ ਜੀ ਬੱਚੇ ਹੋ ਫਿਰ ਰੈਡੀ ਹੋ ਠੀਕ ਹੈ ਜੀ ਦੇਖਿਓ ਭਾਅ ਜੀ ਅੱਜ ਬੱਚੇ ਬੈਕ ਹੈ ਜੀ ਚੱਕ ਦੇਣਗੇ ਫੱਟੇ ਲਾਸਟ ਐਪੀਸੋਡ ਹੈ ਕਿਆ ਪਰਫਾਰਮੈਂਸਿਸ ਦੇਣੀ ਹੈ ਇਹਨਾਂ ਨੇ ਦੇਖਿਓ ਤੁਸੀਂ ਆਓ ਜੀ ਆਪਾਂ ਉੱਧਰ ਚੱਲਦੇ ਹਾਂ ਠੀਕ ਹੈ ਜੀ ਆਓ ਜੀ ਆਏ ਸੀਨ ਲਾਰੀ ਰੰਗ ਵਿੱਚ ਰੰਗ ਗਏ ਦੁੱਧ ਨਾਲ ਪਾਲੇ ਬੁੱਕਣ ਚ ਡੰਗ ਗਏ ਦੋਸਤੋ ਵੋਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4 ਦਾ ਲੈਵਲ ਇੰਨਾ ਅਪ ਹੋ ਗਿਆ ਕਿ ਸਾਡੇ ਸ਼ੋਅ ਦੀਆਂ ਗੱਲਾਂ ਹੁਣ ਬਾਲੀਵੁੱਡ ਦੇ ਵਿੱਚ ਵੀ ਹੋਣ ਲੱਗੀਆਂ ਨੇ ਕਿਉਂ ਜੀ ਤਾੜੀਆਂ ਮਾਰੋ ਇਹਦੇ ਲਈ ਇਸੇ ਕਰਕੇ ਸਾਡੇ ਸ਼ੋਅ ਦੇ ਵਿੱਚ ਆ ਰਹੇ ਨੇ ਜੀ ਬਹੁਤ ਹੀ ਟੈਲੈਂਟਡ ਘੈਂਟ ਸਿੰਗਰ ਫਰੋਮ ਬਾਲੀਵੁੱਡ ਜੋ ਗੱਲਾਂ ਕਰਨਗੇ ਮਿੱਠੀਆਂ ਮਿੱਠੀਆਂ ਗੱਲ ਮਿੱਠੀ ਮਿੱਠੀ ਬੋਲ ਆ ਰਹੇ ਜੀ ਦੋਚੀ ਰਾਇਨਾ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਵਾਗਤ ਸਵਾਗਤ ਵਾਹ ਜੀ ਵਾਹ ਮਜ਼ਾ ਆ ਗਿਆ ਜੀ ਮੈਂ ਕਿਹਾ ਜੀ ਤੁਸੀਂ ਇੱਥੇ ਆਏ ਇਸ ਸੈਮੀਫਾਈਨਲ ਦਾ ਲਾਸਟ ਐਪੀਸੋਡ ਹੈ ਜੀ ਸੋ ਤੁਸੀਂ PTC ਪੰਜਾਬੀ ਦੇ ਸਿੰਗਿੰਗ ਰਿਐਲਿਟੀ ਸ਼ੋਅ ਦੇ ਵਿੱਚ ਫਸਟ ਟਾਈਮ ਆਏ ਹੋ ਕੀ ਕਹਿਣਾ ਚਾਹੋਗੇ ਯੈਸ ਮੈਂ ਤਾਂ PTC ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪਹਿਲੀ ਵਾਰੀ ਮੈਨੂੰ ਯਾਦ ਤਾਂ ਕੀਤਾ ਹੈ ਮੈਂ ਇੱਥੇ ਆਇਆ ਅਤੇ ਮਿਊਜ਼ਿਕ ਦੀ ਜਿਹੜੀ ਸਟੱਡੀ ਹੈਗੀ ਉਹ ਬਹੁਤ ਲੰਬੀ ਹੈਗੀ ਹੈ ਜੀ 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 ਸੋ ਜੇ ਆਪਾਂ ਗੱਲ ਕਰੀਏ ਬੈਕਗਰਾਊਂਡ ਦੀ ਤੁਹਾਡੀ ਤਾਂ ਤੁਸੀਂ ਵੀ ਪੰਜਾਬ ਤੋਂ ਬਿਲੋਂਗ ਕਰਦੇ ਹੋ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਪਰ ਕਿਸੇ ਨੂੰ ਪਤਾ ਵੀ ਨਹੀਂ ਕਿ ਮੈਂ ਪਟਿਆਲੇ ਤੋਂ ਨਿਕਲ ਗਿਆ ਦਿੱਲੀ ਆ ਕੇ ਸਿੱਖਿਆ ਮੈਂ 22 ਸਾਲ ਅੱਛਾ ਜੀ ਇਸੇ ਕਰਕੇ ਮੈਂ ਜ਼ਿਕਰ ਕੀਤਾ ਸ਼ੋਅ ਦੇ ਵਿੱਚ ਕਿ ਸਾਡੇ ਪੰਜਾਬੀਆਂ ਨੂੰ ਪਤਾ ਚੱਲੇ ਕਿ ਸਾਡੇ ਪੰਜਾਬੀਆਂ ਨੇ ਬਾਲੀਵੁੱਡ ਦੇ ਵਿੱਚ ਵੀ ਪੂਰਾ ਨਾਮ ਕਮਾਇਆ ਹੋਇਆ ਜਿਨ੍ਹਾਂ ਦੇ ਵਿੱਚ ਤੁਸੀਂ ਇੱਕ ਹੋ ਬਿਲਕੁਲ ਉਸ ਮਾਲਿਕ ਦਾ ਸ਼ੁਕਰਗੁਜ਼ਾਰ ਹਾਂ ਮੈਂ ਪਟਿਆਲੇ ਤੋਂ ਨਿਕਲਿਆ ਮੇਰੇ ਰੋਲ 'ਚ ਸਭ ਤੋਂ ਵੱਡਾ ਹੱਥ ਅਗਰ ਕਿਸੇ ਦਾ ਹੈ ਤਾਂ ਉਹ ਗੁਰਦਾਸ ਮਾਨ ਸਾਹਿਬ ਦਾ ਹੈ ਬੱਚੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਗਾਉਣਗੇ ਜੀ ਲਾਸਟ ਐਪੀਸੋਡ ਹੈ ਇਸ ਤੋਂ ਬਾਅਦ ਗ੍ਰੈਂਡ ਫਿਨਾਲੇ ਕੁਛ ਸੁਜੈਸ਼ਨ ਕੁਛ ਗਾਈਡੈਂਸ ਕੁਛ ਆਸ਼ੀਰਵਾਦ ਬੱਚਿਆਂ ਨੂੰ ਬਿਲਕੁਲ ਜਿਹੜੇ ਪੰਜਾਬ ਦੀ ਮਿੱਟੀ ਹੈਗੀ ਹੈ ਉਹ ਬੜੀ ਸੁਰੀਲੀ ਮਿੱਟੀ ਹੈ ਫਿਲੋਸਫੀ ਤੋਂ ਬਹੁਤ ਵੱਡੀ ਹੈਗੀ ਹੈ ਜੀ ਔਰ ਇਹ ਜਿਹੜੇ ਬੱਚੇ ਹੈਗੇ ਨੇ ਇਹ ਫਿਊਚਰ ਵੀ ਨੇ ਬਸ ਇਹਨਾਂ ਨੂੰ ਗਾਈਡ ਕਰਨਾ ਕਿ ਅੱਛੇ ਉਸਤਾਦਾਂ ਕੋਲ ਜਾ ਕਰਕੇ ਤਾਲੀਮ ਲੈਣ ਔਰ ਡੇਲੀ 6 ਘੰਟੇ 7 ਘੰਟੇ ਰਿਆਜ਼ ਕਰਨ ਅਤੇ ਇਹ ਮਿੱਟੀ ਦੀ ਖੁਸ਼ਬੂ ਆਪਣੇ ਆਪ ਫੈਲਦੀ ਚਲੀ ਜਾਏਗੀ ਕਿਆ ਬਾਤ ਹੈ ਜੀ ਕਿਆ ਬਾਤ ਹੈ ਥੈਂਕ ਯੂ ਸੋ ਮਚ ਸੋ ਸਰ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਥੈਂਕ ਯੂ ਸੋ ਮਚ ਹੁਣ ਆਪਾਂ ਚੱਲਦੇ ਹਾਂ ਜੀ ਉੱਧਰ ਕਰਦੇ ਹਾਂ ਪਰਫਾਰਮੈਂਸਿਸ ਦਾ ਸਿਲਸਿਲਾ ਸ਼ੁਰੂ ਜ਼ੋਰਦਾਰ ਤਾੜੀਆਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਇਹ ਹੈ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ ਅਤੇ ਇਸ ਤੋਂ ਬਾਅਦ ਹੈ ਜੀ ਵੋਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4 ਦਾ ਗ੍ਰੈਂਡ ਫਿਨਾਲੇ ਇਹ ਬੱਚੇ ਉਸੇ ਦੀ ਉਡੀਕ ਕਰ ਰਹੇ ਨੇ ਮੰਜ਼ਿਲ ਇਹਨਾਂ ਦੇ ਬਿਲਕੁਲ ਸਾਹਮਣੇ ਆ ਜੀ ਇਹ 6 ਸੁਰੀਲੇ ਬੱਚੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਦੂਸਰੇ ਨੂੰ ਦੇਣਗੇ ਜ਼ਬਰਦਸਤ ਟੱਕਰ ਅਤੇ ਜੱਜਿਸ ਐਪੀਸੋਡ ਦੇ ਐਂਡ ਵਿੱਚ ਡਿਸਾਈਡ ਕਰਨਗੇ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਕਿੰਨੇ ਬੱਚੇ ਜਾਣਗੇ ਗ੍ਰੈਂਡ ਫਿਨਾਲੇ ਵਿੱਚ ਅਤੇ ਇੱਕ ਗੱਲ ਹੋਰ ਹੈ ਜੀ ਜਿਹੜਾ ਬੱਚਾ ਅੱਜ ਬਹੁਤ ਵਧੀਆ ਗਾਏਗਾ ਜਾਂ ਫਿਰ ਇਸ ਹਫ਼ਤੇ ਜਿਸ ਬੱਚੇ ਦੀ ਬਹੁਤ ਵਧੀਆ ਪਰਫਾਰਮੈਂਸਿਸ ਰਹੀਆਂ ਨੇ ਉਹਨੂੰ ਮਿਲੇਗਾ ਜੀ ਅਮੁਲ ਪਰਫਾਰਮਰ ਆਫ ਦਾ ਵੀਕ ਜਿਸ ਨੂੰ ਮਿਲੇਗਾ ਜੀ ਅਮੁਲ ਵੱਲੋਂ ਸ਼ਾਨਦਾਰ ਗਿਫਟ ਹੈਂਪਰ ਸੋ ਦੇਖਦੇ ਹਾਂ ਕਿ ਇਹ ਗਿਫਟ ਹੈਂਪਰ ਇਹਨਾਂ 6 ਬੱਚਿਆਂ ਦੇ ਵਿੱਚੋਂ ਕਿਹਨੂੰ ਮਿਲਦਾ ਫਿਰ ਸ਼ੁਰੂਆਤ ਕਰਦੇ ਹਾਂ ਜੀ ਪਰਫਾਰਮੈਂਸਿਸ ਦੀ ਅਤੇ ਸਭ ਤੋਂ ਪਹਿਲਾਂ ਆ ਰਹੀ ਹੈ ਜੀ ਸਾਡੀ ਮਿਰਚੀ ਸ਼ਬਨਮ ਸਾਨੂੰ ਨਹਿਰ ਵਾਲੇ ਪੁੱਲ ਤੇ ਬੁਲਾ ਕੇ ਸਾਨੂੰ ਨਹਿਰ ਵਾਲੇ ਪੁੱਲ ਤੇ ਬੁਲਾ ਕੇ ਤੇ ਖੋਰੇ ਮਹੀ ਕਿੱਥੇ ਰਹਿ ਗਿਆ ਸਾਡੀ ਅੱਖਾਂ ਵਿੱਚੋਂ ਨਿੰਦਰਾ ਉਡਾ ਕੇ ਸਾਡੀ ਅੱਖਾਂ ਵਿੱਚੋਂ ਨਿੰਦਰਾ ਉਡਾ ਕੇ ਤੇ ਖੋਰੇ ਮਹੀ ਕਿੱਥੇ ਰਹਿ ਗਿਆ ਸਾਨੂੰ ਨਹਿਰ ਵਾਲੇ ਪੁੱਲ ਤੇ ਬੁਲਾ ਕੇ ਸਾਨੂੰ ਨਹਿਰ ਵਾਲੇ ਪੁੱਲ ਤੇ ਬੁਲਾ ਕੇ ਤੇ ਖੋਰੇ ਮਹੀ ਕਿੱਥੇ ਰਹਿ ਗਿਆ ਚੱਲਦਾ ਉੱਡਦਾ ਦੁਪੱਟਾ ਮੇਰਾ ਮਲ ਮਲਦਾ ਦਿੱਲੀ
ਮੇਰਾ ਨਹੀਂ ਚੱਲਦਾ ਆਵੇ ਤੇ ਮਨਾਵਾਂਗੀ ਮੈਂ ਹੱਥ ਜੋੜ ਕੇ ਮਾਹੀ ਵੇ ਤੂੰ ਗੁੱਸਾ ਕੀਤਾ ਕਿਹੜੀ ਗੱਲ ਦਾ ਸਾਨੂੰ ਪਿਆਰ ਵਾਲੀ ਪੌੜੀ ਤੇ ਚੜ੍ਹਾ ਕੇ ਸਾਨੂੰ ਪਿਆਰ ਵਾਲੀ ਪੌੜੀ ਤੇ ਚੜ੍ਹਾ ਕੇ ਤੇ ਖੋਰੇ ਮਾਹੀ ਕਿੱਥੇ ਰਹਿ ਗਿਆ ਸਾਨੂੰ ਨਹਿਰ ਵਾਲੇ ਪੁੱਲ ਤੇ ਬੁਲਾ ਕੇ ਸਾਨੂੰ ਨਹਿਰ ਵਾਲੇ ਪੁੱਲ ਤੇ ਬੁਲਾ ਕੇ ਤੇ ਖੋਰੇ ਮਾਹੀ ਕਿੱਥੇ ਰਹਿ ਗਿਆ ਥੱਕ ਗਈਆਂ ਪੁਣੀਆਂ ਨੂੰ ਪੁਣ ਪੁਣ ਕੇ ਗੱਲਾਂ ਇਸ ਦਿਲ ਦੀਆਂ ਸੁਣ ਸੁਣ ਕੇ ਡਾਡਾ ਸਾਨੂੰ ਕੀਤਾ ਤੂੰ ਤੰਗ ਸੱਜਣਾ ਬਦਲੇ ਲਵਾਂਗੀ ਤੈਥੋਂ ਚੁਣ ਚੁਣ ਕੇ ਸਾਨੂੰ ਪਿਆਰ ਦੇ ਭੁਲੇਖੇ ਵਿੱਚ ਪਾ ਕੇ ਸਾਨੂੰ ਪਿਆਰ ਦੇ ਭੁਲੇਖੇ ਵਿੱਚ ਪਾ ਕੇ ਤੇ ਖੋਰੇ ਮਾਹੀ ਕਿੱਥੇ ਰਹਿ ਗਿਆ ਸਾਨੂੰ ਨਹਿਰ ਵਾਲੇ ਫੁੱਲ ਤੇ ਬੁਲਾ ਕੇ ਸਾਨੂੰ ਨਹਿਰ ਵਾਲੇ ਫੁੱਲ ਤੇ ਬੁਲਾ ਕੇ ਤੇ ਖੋਰੇ ਮਾਹੀ ਕਿੱਥੇ ਰਹਿ ਗਿਆ ਸਾਡੀ ਅੱਖਾਂ ਵਿੱਚੋਂ ਨਿੰਦਰਾਂ ਉਡਾ ਕੇ ਸਾਡੀ ਅੱਖਾਂ ਵਿੱਚੋਂ ਨਿੰਦਰਾਂ ਉਡਾ ਕੇ ਤੇ ਖੋਰੇ ਮਾਹੀ ਕਿੱਥੇ ਰਹਿ ਗਿਆ ਯੇ ਸ਼ਬਨਮ ਮਤਲਬ ਆਪਣੀ ਆਖਰੀ ਕੋਸ਼ਿਸ਼ ਗ੍ਰੈਂਡ ਫਿਨਾਲੇ ਤੱਕ ਪਹੁੰਚਣ ਦੇ ਲਈ ਹੈ ਹੁਣ ਥੋੜ੍ਹਾ ਜਿਹਾ ਸਾਹ ਆ ਰਿਹਾ ਹੁਣ ਆਏ ਸਾਹ ਵੀ ਡਰ ਵੀ ਲੱਗ ਰਿਹਾ ਥੋੜ੍ਹਾ ਜਿਹਾ ਚਲੋ ਫਿਰ ਆਪਾਂ ਜੱਜਿਸ ਤੋਂ ਪੁੱਛਦੇ ਹਾਂ ਠੀਕ ਹੈ ਹਾਂਜੀ ਸ਼ੁਰੂਆਤ ਕਰਦੇ ਹਾਂ ਸਚਿਨ ਭਾਅ ਜੀ ਤੋਂ ਅੱਛਾ ਗਾਇਆ ਸ਼ਬਨਮ ਅੱਛਾ ਹੀ ਸੀ ਡਰਨ ਦੀ ਲੋੜ ਹੀ ਨਹੀਂ ਸਰ ਪੁੱਛ ਰਹੇ ਹੋ ਦੱਸ ਰਹੇ ਹੋ ਨਹੀਂ ਸ਼ਬਨਮ ਸਰ ਦੀ ਵੀਰਾ ਕਿ ਪੁੱਛ ਰਹੇ ਹੋ ਕਿ ਦੱਸ ਰਹੇ ਹੋ ਹਾਂ ਸੌਰੀ ਸੌਰੀ ਵੀਰਾ ਜਿੱਦਾਂ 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 ਤੈਨੂੰ ਠੀਕ ਲੱਗਦਾ ਜੇ ਤੈਨੂੰ ਲੱਗਦਾ ਮੈਂ ਪੁੱਛ ਰਿਹਾ ਤਾਂ ਜਵਾਬ ਦੇ ਦੇ ਜੇ ਤੈਨੂੰ ਲੱਗਦਾ ਦੱਸ ਰਿਹਾ ਤਾਂ ਫਿਰ ਸੁਣ ਲੈ ਚੁੱਪ ਕਰਕੇ ਨਹੀਂ ਫਿਲਹਾਲ ਤਾਂ ਮੈਂ ਦੱਸ ਹੀ ਰਿਹਾ ਸੀ ਕਿ ਅੱਛਾ ਗਾਇਆ ਹੈ ਔਰ ਗ੍ਰੈਂਡ ਫਿਨਾਲੇ ਹੁਣ ਬਹੁਤ ਬਸ ਅਗਲਾ ਸਟੈਪ ਹੁਣ ਗ੍ਰੈਂਡ ਫਿਨਾਲੇ ਹੀ ਹੈ ਸੋ ਦੇਖਦੇ ਹਾਂ ਕੀ ਬਣਦਾ ਮੈਨੂੰ ਅੱਛਾ ਲੱਗਿਆ ਥੈਂਕ ਯੂ ਸੋ ਮਚ ਜੀ ਕਮਲ ਜੀ ਸ਼ਬਨਮ ਤੁਸੀਂ ਪੁੱਤਰ ਬਹੁਤ ਹੀ ਸੋਚ ਸਮਝ ਕੇ ਗਾਇਆ ਜਿੰਨਾ ਕੁ ਗਾਣਾ ਬਣਦਾ ਸੀ ਉਨਾ ਕੁ ਗਾਇਆ ਔਰ ਅੱਜ ਮੈਨੂੰ ਕੌਨਫੀਡੈਂਸ ਬਹੁਤ ਵਧੀਆ ਲੱਗਿਆ ਤੁਹਾਡੀ ਪਰਫੋਰਮੈਂਸ ਦਾ ਪੂਰਾ ਇਨਵੋਲਵ ਹੋ ਕੇ ਤੁਸੀਂ ਗਾਣਾ ਗਾਇਆ ਥੈਂਕ ਯੂ ਸੋ ਗੁੱਡ ਲੱਕ ਥੈਂਕ ਯੂ ਜੀ ਵੀਰ ਸਿੰਘ ਜੀ ਪੁੱਤ ਗਾਣਾ ਤਾਂ ਬਹੁਤ ਸੋਹਣਾ ਸੀਗਾ ਜਦੋਂ ਲਾਈਨ ਆਈ ਨਾ ਬਦਲੇ ਲਵਾਂਗੀ ਚੁਣ ਚੁਣ ਕੇ ਤੇਰਾ ਇਸ਼ਾਰਾ ਇੱਧਰ ਨੂੰ ਸੀ ਸਾਡੇ ਟੇਬਲ ਵੱਲ ਹੁਣ ਪਤਾ ਨਹੀਂ ਕਿਹਦੇ ਕੋਲੋਂ ਬਦਲੇ ਲੈਣੇ ਆ ਮੈਨੂੰ ਬਹੁਤ ਵਧੀਆ ਲੱਗਿਆ ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਅਤੇ ਜ਼ਿੰਦਗੀ 'ਚ ਬੁਲੰਦੀਆਂ ਰੁਝੂ ਹੈ ਥੈਂਕ ਯੂ ਸਰ ਗਾਣੇ 'ਚ ਨਾ ਵੇਟ ਹੈਗੀ ਆਵਾਜ਼ 'ਚ ਔਰ ਬਾਡੀ ਮੂਵਮੈਂਟ ਜਿਸ ਤਰ੍ਹਾਂ ਕਰੇਗੀ ਨਾ ਸ਼ਬਦ ਉਸ ਤਰ੍ਹਾਂ ਦਿਖਣਗੇ ਥੈਂਕ ਯੂ ਸਰ ਥੈਂਕ ਯੂ ਸੋ ਮਚ ਲਓ ਜੀ ਹੁਣ ਸ਼ਬਨਮ ਨੇ ਆਪਣੀ ਆਖਰੀ ਕੋਸ਼ਿਸ਼ ਕਰ ਲਿੱਤੀ ਹੈ ਜੀ ਗ੍ਰੈਂਡ ਫਿਨਾਲੇ ਤੱਕ ਪਹੁੰਚਣ ਦੇ ਵਾਸਤੇ ਹੁਣ ਦੇਖਦੇ ਹਾਂ ਕੀ ਹੋਣਗੇ ਰਿਜ਼ਲਟ ਆ ਜਾ ਫਿਰ ਕੁੜੀਏ ਲਓ ਜੀ ਸ਼ਬਨਮ ਨੇ ਇਸ ਐਪੀਸੋਡ ਦੀ ਬਹੁਤ ਹੀ ਸੁਰੀਲੀ ਸ਼ੁਰੂਆਤ ਕਰ ਦਿੱਤੀ ਹੈ ਬਹੁਤ ਵਧੀਆ ਵਧੀਆ ਕਮੈਂਟਸ ਜੱਜਿਸ ਤੋਂ ਮਿਲ ਚੁੱਕੇ ਨੇ ਅਤੇ ਹੁਣ ਗੱਲ ਇੱਦਾਂ ਹੈ ਕਿ ਇਸ ਸਿਲਸਿਲੇ ਨੂੰ ਆਪਾਂ ਅੱਗੇ ਵਧਾਉਂਦੇ ਹਾਂ ਅਤੇ ਇਸ ਮਾਹੌਲ ਨੂੰ ਥੋੜ੍ਹਾ ਜਿਹਾ ਹੋਰ ਸੁਰੀਲਾ ਬਣਾਉਂਦੇ ਹਾਂ ਇਸ ਦੇ ਲਈ ਮੈਂ ਰਿਕੁਐਸਟ ਕਰਨਾ ਚਾਹਾਂਗਾ ਸਾਡੀ ਸੈਲੀਬ੍ਰਿਟੀ ਗੈਸਟ ਤੋਚੀ ਰਾਇਨਾ ਜੀ ਨੂੰ ਕਿ ਸਰ ਪਲੀਜ਼ ਸਟੇਜ ਦੇ ਉੱਤੇ ਆਓ ਇੱਕ ਗਾਣਾ ਹੋ ਜਾਵੇ ਜ਼ੋਰਦਾਰ ਤਾੜੀਆਂ ਟੂਟੀ ਚਾਰ ਪਾਈ ਉਹੀ ਠੰਡੀ ਪੂਰਵਾਈ ਰਸਤਾ ਦੇਖ ਦੂਧੋਂ ਕੀ ਮਲਾਈ ਉਹੀ ਮਿੱਟੀ ਕੀ ਸੁਰਾਹੀ ਰਸਤਾ ਦੇਖ ਰੇ ਕਬੀਰਾ ਮਾਨ ਜਾ ਰੇ ਫਕੀਰਾ ਮਾਨ ਜਾ ਆ ਜਾ ਤੁਝ ਕੋ ਪੁਕਾਰੇ ਤੇਰੀ ਪਰਛਾਈਆਂ ਰੇ ਕਬੀਰਾ ਮਾਨ ਜਾ ਰੇ ਫਕੀਰਾ ਮਾਨ ਜਾ ਕੈਸਾ ਤੂੰ ਹੈ ਨਿਰਮੋਹੀ ਕੈਸਾ ਹਰ ਜਾਈਆ ਬਹੁਤ
खूबसूरत माहौल बनया हो जी इस एपीसोड के जी सैमीफाइनल का आखिरला एपीसोड जिस एक बच्चा ऑलरेडी परफॉर्म कर चुका बच्चिया ने पांच परफॉर्मेंसेस वेला हो गया एक छोटी जी ब्रेक का असि हुणे गए हुणे आए मिलते हैं फिर आप एक अल्टरली बटरली ब्रेक तो बाद ऑडिशंस तो लैके हुण तक असीं कई बार ये गाना सुनिया लेकिन इदां तां किसी ने भी नहीं गाया क्या बात है पंजाब बोले वंस मोर अमूल प्रेजेंट्स वॉइस ऑफ पंजाब छोटा चैंप सीजन 4 हो साडी फुल तैयारी है हुण बच्चियां दी वारी है शो दे को प्रेजेंट ने कोलगेट स्ट्रांग टीथ ते पतंजलि हर्बल पावर वीटा Powered by Good Night Advanced Active Plus and Lifebuoy. Associate sponsor ne Jolly Tulsi 51 Drop. Chal rahe ji semi-final da aakhri episode te is to baad hai ji grand finale da maha manch. Filhal apa shuru karde hain ji ye performances. Bahut hi khoobsurat mahol bana rakhya ji inna bachiyan ne. Aa rahe ji agla bachcha geet leke naam hai ji isda. Oh kaun hai ji? Banti. Pakka? Haan ji. Tu hi hai? उस नवाजूद ना छड़दा चंद्रा यह मेट देंदा पर छाया यह मेट देंदा पर छाया दुख करमा दे चोली विच पाके दुख करमा दे चोली विच पाके दिल बड़ा रोई जांदा है हाय दिल बड़ा
थैंक यू सर, थैंक यू सर। वाह ये बंटिया क्या माहौल बना देता यार। साहिल मैं यार एक गल आज जिन्हें भी साढ़े दर्शक ने मैं सारे अगे ही बेनती करूँगा इन बच्चों लिए सारे लिए मैं चाहना कि जिदा नंद की तुसी लोगों ने सुनिया उन्होंने स्टार बनाया तुसी लोगों ने उन्होंने प्यार दिता मैं चाहना इन्ह सारे बच्चों तुसी लोग इन्ना प्यार दो कि यह भी नंद बन बिल्कुल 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 बहुत सोहना गाया बंटी है बहुत सोहना बहुत अच्छा ऑडिशंस तो लैके हुण तक असी कई बार ये गाना सुनिया लेकिन इदा तो किसी ने भी नहीं गाया क्या बात है कमाल कर नंद तो बाद जो मैं स्वाद आया तो ये गाने का आया चलो अज फिर बधाई बनती है बंटी बधाइया तेन वीर सिंह जी पता नहीं ये अंदर ना कमाल का कोई एक ट्यूनर आ अपने मूड में बड़ी छेती ट्यून कर लेंदा उस गीत के अकॉर्डिंग जो इन्हें परफॉर्म करना होता और ये वड्डी गल है कि लकीर का फकीर नहीं जी ये अपना ट्रैक अपना राह आप बना सुरजीत पात्र साहब ने बड़ा सोहना लिखा कहिंदे कि मैं राह ते नहीं तुरता मैं तुरता हाँ तो राह बन गई ये बच्चा उ चलो जी हम आप सैलिब्रिटी गैसट हरायना जी तुम दसो जी कि परफॉर्मेंस मैं एक ही गल कहांगा रब मेहर करे क्योंकि गला जड़ा है विशुद्धि चक्र सैवन चक्रास के विचकार कि नोट्स से कि सुरू बैठे ने जी विशुद्धि चक्रास हैगी है कंठ च जिते सरस्वती बैठती है और यदा कंठ इन्ना सुरीला है इस उम्र च अगे चल के दो लाइन च गई इसी करके मैं क्या रब मेहर करे गॉड ब्लेस जी वाह जी वाह थैंक यू जी हरजीत हरमन जी बंटी बारे मैं भाजी उत्थे बैठे सुन रहा सी ते उत्थे नची जा रहा सी बैठा ते जो सुनिया तो उदू भी ज़्यादा उपर निकलिया सो बंटी छोटी उम्र है तू पता नहीं की करना वड्डा होके ते मेरी बेस्ट विश शुभ इच्छा तेरे नाल ने परमात्मा तेनु बुलंदियां बख्शे वधाइयां होण तुहानू वी ਇਹ ਆ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ ਅਤੇ ਇੱਕ ਦੂਸਰੇ ਨੂੰ ਜ਼ਬਰਦਸਤ ਟੱਕਰ ਇਹ ਦੇ ਰਹੇ ਨੇ ਅਤੇ ਹੁਣ ਆਪਣੀ ਆਖਰੀ ਕੋਸ਼ਿਸ਼ ਕਰਨ ਆ ਰਿਹਾ ਜੀ ਗ੍ਰੈਂਡ ਫਿਨਾਲੇ ਵਿੱਚ ਪਹੁੰਚਣ ਵਾਸਤੇ ਰੋਹਿਤ सकते हैं।
सकते हैं बात है जी। लो जी बीर सिंह जी तो पूछते हैं सिखिया जा सकता पर जी टोन उत्तो बन के आती है ना वो सिखाने तो बाहर होती है वो सिखिया सिखाया नहीं मिलती वो तेनों दात मिली हुई है बस वह भरपूर तौर पर ख्याल रखी ठीक है मेहनत करी जिंदगी दे विच हमेशा गॉड ब्लेस यू थैंक यू जी सचिन जी सोहना गाया रोहित बहुत सोहना गाया इदा की ही परफॉर्मेंस जी थोड़े तो असं उम्मीद करते हैं ये गाना मेरे बहुत दिल के नेड़े मैं बहुत सुनया गाना है अज भी सुनदा पर जो अज तो बाद मैं लगता मैं तेरे वाला वर्जन सुनना पै करना छोटी जी टिप्स हैगी है कोई भी गाना अगर तुसी गा रहे हो गाने का टैंपो जड़ा है उन्हें भुल जाओ ठीक है उस टैंपो च परफॉर्मेंस करनी है रियाज किदा करना है कि फिलोसफी जी हैगी पोइटरी की वो की कह रही है वो शब्द की कह रहे हैं शब्दों का डिक्शन की कह रहा है जब तुम डिक्शन गा रहे हो तो उन्होंने पिच करेक्शन करते हैं और मेलोडाइन जाकर के म्यूजिक पिच करेक्शन करता है अपना डिक्शन जोड़ा है वह शब्दों से शब्द किन्ना क्लीयर करके गा रहे हैं आवाज़ सुरीली होएगी ठहराव मिलेगा सांस बधेगा जड़िया हरकत उपर जा रही वो क्लीयर हो जाएगा बहुत अच्छी आवाज़ है और स्लो टैंपो प्रैक्टिस करनी है राइट गॉड ब्लेस सो थैंक यू सो मच सर इस दे लई ते नाल नाल हरजीत हरमन जी किहो जिही परफॉर्मेंस तेरी आवाज़ दे विच कैसी खिच है जिहड़ी कि तुर अंदर तक वह जाती है सो बहुत उम्र है तेरी छोटी है उम्र है पता नहीं कित्थे पहुँचना तैं ते फिर उही गल कि साडियां वैष्ट विशे नाल ने परमात्मा तैनूं चढ़दी कला बख्शे मैनूं बहुत ही सोहना तेरी आवाज़ ते परफॉर्मेंस लगी थैंक यू सर थैंक यू सर थैंक यू सो मच आ जा फिर मुंडिया चल रहे जी सैमीफाइनल का आखिरी एपीसोड तो इस एपीसोड के बच्चे एक तो एक परफॉर्मेंसिस दे रहे हैं एक दूसरे को दे रहे हैं जबरदस्त टक्कर पर एपीसोड के एंड पता चलेगा कि इन बच्चों के कितने बच्चे पहुँचेंगे जी ग्रैंड फिनाले फिलहाल वेला हो गया जी एक ब्रेक का ब्रेक तो उस पार होणगियां होर परफॉर्मेंसिस मिलते फिर एक अटली पटली ब्रेक तो बाद तेरा सुर इन्ना मिठा इन्ना सोहना गाँव तू लफज भी इन्ने सोहने बोलता तू गॉड ब्लेस यू बहुत बुलंदियां ते जाना पुत्र तू ब्रेक तो बाद एक बार फिर थोड़ा बहुत बहुत स्वागत स्टाइलिश सुरीले स्वैगी बच्चों की म्यूजिकल खेड विच नाम है जिसका अमूल प्रेजेंट्स वॉइस ऑफ पंजाब छोटा चैंप सीजन 4 शो के को प्रेजेंटर ने कोलगेट स्ट्रॉन्ग टीथ ते पतंजलि हर्बल पावर वीटा Powered by Good Night Advanced Active Plus and Lifebuoy. Associate sponsor is Jolly Tulsi 51 Drop and style partner is Pantaloons. Chal rahi semi-final da aakhri episode. Te is episode de vich sade judges announce karenge ji Amul Performer of the Week. Jis nu milega Amul valo shandar gift hamper. ते हुण देखण वाली गल इह होई कि इस वार दा Amul Performer of the Week कौन होएगा क्योंकि पिछले हफ्ते वास्तव सी हुण देखते हैं कि इन छे बच्चों के नाम किहड़ा होएगा फिलहाल चौथी परफॉर्मेंस तो पहला मैं इतने गुजारिश करना चाहवागा साडे सैलीब्रिटी गैसट नूं यानी कि हरजीत हरमन जी नूं भाजी एक गीत हो जाए जी प्लीज़
ਟੱਪਣ ਦੀ ਪਰਫਾਰਮੈਂਸ ਤੋਂ ਬਾਅਦ ਹੁਣ ਵੇਲਾ ਆ ਗਿਆ ਜੀ ਕਿ ਆਪਾਂ ਸੁਰੀਲੇ ਬੱਚੇ ਨੂੰ ਇੱਥੇ ਬੁਲਾਈਏ ਅਤੇ ਇਹ ਹੈ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ ਜਿਸ ਦੇ ਵਿੱਚ ਇਹ 6 ਸੁਰੀਲੇ ਬੱਚੇ ਬਿਲਕੁਲ ਇੱਕ ਦੂਸਰੇ ਨੂੰ ਜ਼ਬਰਦਸਤ ਟੱਕਰ ਦੇ ਰਹੇ ਨੇ ਅਤੇ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਨੇ ਜੀ ਗ੍ਰੈਂਡ ਫਿਨਾਲੇ ਤੱਕ ਪਹੁੰਚਣ ਦੇ ਲਈ। ਹੁਣ ਆ ਰਿਹਾ ਜੀ ਚੌਥਾ ਬੱਚਾ ਵਾਸਤਵ। ਸਾਰੀ ਦੁਨੀਆ ਨੂੰ ਅਸਾਂ ਕੀ ਕਰਨਾ, ਸਾਰੀ ਦੁਨੀਆ ਨੂੰ ਅਸਾਂ ਕੀ ਕਰਨਾ, ਕਿਸ ਸੋਹਣੇ ਉੱਤੇ ਅਸਾਂ ਨੇ ਮਰਨਾ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ। ਚੰਨਾ ਖੋ ਗਿਆ ਤੈਨੂੰ ਤੱਕਿਆ ਤੇ ਤੇਰੇ ਹੋ ਗਿਆ, ਤੇਰਾ ਇਸ਼ਕ ਚ ਚੰਨਾ ਖੋ ਗਿਆ ਤੈਨੂੰ ਤੱਕਿਆ ਤੇ ਤੇਰੇ ਹੋ ਗਿਆ, ਤੇਰਾ ਨਿੱਤ ਦਾ ਵੀ ਜੋੜਾ ਨਹੀਂ ਉਹ ਜਰਨਾ, ਤੇਰੇ ਨਿੱਤ ਦਾ ਵੀ ਜੋੜਾ ਨਹੀਂ ਉਹ ਜਰਨਾ, ਕਿਸ ਸੋਹਣੇ ਉੱਤੇ ਅਸਾਂ ਨੇ ਮਰਨਾ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ। ਗਲੀ ਲਾਲ ਸਾਨੂੰ ਦਮ ਦਾ ਵਸਾ ਨਹੀਂ, ਜਿੱਦ ਜਾਂਦੀ ਗਲੀ ਲਾਲ ਸਾਨੂੰ ਦਮ ਦਾ ਵਸਾ ਨਹੀਂ, ਜਿੱਦ ਜਾਂਦੀਆਂ ਤਾਂ ਜਾਵੇ ਪਰਵਾਹ ਨਹੀਂ, ਤੇਰੇ ਹੋ ਕੇ ਅਸਾਂ ਜਗ ਤੋਂ ਨਹੀਂ ਡਰਨਾ, ਤੇਰੇ ਹੋ ਕੇ ਅਸਾਂ ਜਗ ਤੋਂ ਨਹੀਂ ਡਰਨਾ, ਕਿਸ ਸੋਹਣੇ ਉੱਤੇ ਅਸਾਂ ਨੇ ਮਰਨਾ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਣਾ। ਓ ਕਿਆ ਬਾਤ ਹੈ ਮੁੰਡਿਆ, ਕਿਆ ਬਾਤ ਹੈ, ਵਾਸਤਵ ਚੱਕਤੇ ਫੱਟੇ ਹੈ। ਆਪਾਂ ਸਭ ਤੋਂ ਪਹਿਲਾਂ ਰਾਇਨਾ ਸਰ ਤੋਂ ਪੁੱਛਦੇ ਹਾਂ, ਸਰ ਕਿਹੋ ਜਿਹੀ ਲੱਗੀ ਪਰਫਾਰਮੈਂਸ? ਇੱਕ ਗੱਲ ਮੈਨੂੰ ਬਹੁਤ ਅੱਛੀ ਲੱਗੀ ਕਿ ਐਨਰਜੈਟਿਕ ਪਰਫਾਰਮੈਂਸ, ਬਾਡੀ ਲੈਂਗੁਏਜ, ਔਰ ਇਸ ਉਮਰ 'ਚ ਇਹ ਹਾਲ ਹੈ ਤਾਂ ਅੱਗੇ ਚੱਲ ਕੇ ਕੀ ਹੋਏਗਾ ਜੀ। ਥੈਂਕ ਯੂ, ਵਾਹ ਜੀ ਵਾਹ, ਥੈਂਕ ਯੂ ਸੋ ਮੱਚ। ਬਟ ਇੱਕ ਗੱਲ ਹੈ ਜੀ, ਜੱਜਿਸ ਵੀ ਸਟੈਂਡਿੰਗ ਓਵੇਸ਼ਨ ਦੇ ਲਈ ਖੜ੍ਹੇ ਹੋਏ, ਪਰ ਸਚਿਨ ਭਾਅ ਜੀ ਬੈਠੇ ਰਹੇ, ਇਹਦੇ ਪਿੱਛੇ ਕੀ ਰੀਜ਼ਨ ਹੈ? ਰੀਜ਼ਨ ਇਹਦੇ ਪਿੱਛੇ ਹੈ, ਬਹੁਤ ਵੱਡਾ ਰੀਜ਼ਨ ਹੈ, ਇੰਨਾ ਕੁ ਫਰਕ ਸੀਗਾ ਜਿਹਦੇ ਕਰਕੇ ਮੈਂ ਨਹੀਂ ਖੜ੍ਹਾ ਹੋਇਆ। ਇਹ ਲੈ ਤੋਂ ਭੱਜ ਕੇ ਗਾਉਂਦਾ ਗਾਣਾ ਹਮੇਸ਼ਾ। ਮੈਂ ਇਹਨੂੰ ਪਹਿਲਾਂ ਵੀ ਕਿਹਾ ਕਿ ਪੁੱਤਰ ਲੈ ਦਾ ਖਿਆਲ ਰੱਖਿਆ ਕਰ, ਬੇਚੈਨ ਨਾ ਹੋਇਆ ਕਰ ਗਾਣੇ ਨੂੰ ਲੈ ਕੇ। ਬਹੁਤ ਬਹੁਤ ਅੱਛਾ ਗਾਇਆ ਤੂੰ, ਬਹੁਤ ਅੱਛਾ ਗਾਇਆ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਲੇਕਿਨ ਜੇ ਕਿਤੇ ਥੋੜ੍ਹਾ ਜਿਹਾ ਲੈ ਦੇ ਨਾਲ, ਟੈਂਪੋ ਦੇ ਨਾਲ ਗਾਉਂਦਾ ਤੂੰ ਤਾਂ ਜਿੰਨਾ ਅੱਛਾ ਇਹ ਹੁਣ ਲੱਗਿਆ, ਇਸ ਤੋਂ 100 ਗੁਣਾ ਜ਼ਿਆਦਾ ਹੋਰ ਅੱਛਾ ਲੱਗਣਾ ਸੀ। ਔਰ ਮੈਂ ਦੁਬਾਰਾ ਇਹ ਕਮੀ ਨਹੀਂ ਦੇਖਣਾ ਚਾਹੁੰਦਾ ਤੇਰੇ ਅੰਦਰ, ਇੱਥੇ ਨਹੀਂ, ਤੂੰ ਦੁਨੀਆ 'ਚ ਕਿਤੇ ਮਰਜ਼ੀ ਗਾਏ, ਇਹ ਗੱਲ ਜ਼ਰੂਰ ਖਿਆਲ ਰੱਖਣੀ ਹੈ। ਥੈਂਕ ਯੂ ਜੀ, ਥੈਂਕ ਯੂ ਸੋ ਮੱਚ। ਹਰਜੀਤ ਹਰਮਨ ਜੀ, ਮੈਂ ਤਾਂ ਜੀ ਨੱਚਣ ਲੱਗ ਗਿਆ ਇਹਦੇ ਨਾਲ, ਅਤੇ ਬਹੁਤ ਐਨਰਜੀ ਇਸ ਦੇ ਵਿੱਚ, ਕੌਨਫੀਡੈਂਸ, ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਥੈਂਕ ਯੂ ਜੀ। ਕਮਲ ਭਾਅ ਜੀ, ਭਾਅ ਜੀ ਦੀ ਜਿਹੜੀ ਗੱਲ ਪੁੱਤਰ, ਉਹ ਕਮੀ ਸਾਰਿਆਂ ਨੂੰ ਲੱਗੀ, ਮੇਰਾ ਖੜ੍ਹੇ ਹੋਣ ਦਾ ਕਾਰਨ ਸਿਰਫ ਇਹ ਸੀ ਕਿ ਤੂੰ ਅੱਜ ਗਾਇਆ ਇਸ ਲੈਵਲ ਦਾ ਗਾਇਆ ਤੂੰ, ਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਉਹ ਜਿਹੜੀ ਕਮੀ ਸੀ ਉਹ ਮੈਂ ਨਜ਼ਰਅੰਦਾਜ਼ ਕਰਤੀ ਸੀ, ਪਰ ਉਹ ਭਾਅ ਜੀ ਨੇ ਦੱਸਿਆ। ਮੈਂ ਪਹਿਲਾਂ ਤਾਂ ਭਾਅ ਜੀ ਦਾ ਥੈਂਕਸ ਕਰਦਾ ਕਿ ਤੁਹਾਨੂੰ ਉਹ ਚੀਜ਼ ਦੱਸੀ, ਪਰ ਮੈਂ ਸੱਚੀ ਖੋ ਗਿਆ ਸੀ ਤੇਰੀ ਪਰਫੋਰਮੈਂਸ ਦੇ ਵਿੱਚ ਯਾਰ। ਤੇਰਾ ਸਵਰ ਇੰਨਾ ਮਿੱਠਾ, ਇੰਨਾ ਸੋਹਣਾ ਗਾਉਣਾ ਤੂੰ ਯਾਰ, ਲਫਜ਼ ਵੀ ਇੰਨੇ ਸੋਹਣੇ ਬੋਲਦਾ ਤੂੰ, ਗੋਡ ਬਲੈਸ ਯੂ, ਬਹੁਤ ਬੁਲੰਦੀਆਂ 'ਤੇ ਜਾਣਾ ਪੁੱਤਰ ਤੂੰ, ਜਿਉਂਦਾ ਰਹਿ, ਤੂੰ ਬੜਾ ਸੰਜੀਦਾ ਬੱਚਾ, ਬੜਾ ਸੈਂਸੀਬਲ ਬੱਚਾ, ਗੋਡ ਬਲੈਸ ਯੂ। ਥੈਂਕ ਯੂ ਭਾਅ ਜੀ, ਥੈਂਕ ਯੂ ਸੋ ਮੱਚ। ਵਾਸਤਵ ਕਰ ਲਈ ਫਿਰ ਆਖਰੀ ਕੋਸ਼ਿਸ਼, ਚਲ ਫਿਰ ਆ ਜਾ ਆ ਜਾ। ਇਹ ਹੈ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ ਜਿਸ ਦੇ ਵਿੱਚ 4 ਸੁਰੀਲੇ ਬੱਚਿਆਂ ਨੇ ਆਪਣੀ ਜ਼ਬਰਦਸਤ ਪਰਫਾਰਮੈਂਸ ਦੇ ਦਿੱਤੀ ਆ।
ਗੱਲ ਇੱਦਾਂ ਹੈ ਕਿ ਇਹਨਾਂ ਬੱਚਿਆਂ ਨੇ ਆਪਣੀ ਆਖਰੀ ਕੋਸ਼ਿਸ਼ ਕਰ ਲਿੱਤੀ ਹੈ ਜੀ ਗ੍ਰੈਂਡ ਫਿਨਾਲੇ ਤੱਕ ਪਹੁੰਚਣ ਵਾਸਤੇ। ਦੋ ਬੱਚੇ ਆਪਣੀ ਆਖਰੀ ਕੋਸ਼ਿਸ਼ ਕਰਨਗੇ ਪਰ ਇੱਕ ਬ੍ਰੇਕ ਤੋਂ ਬਾਅਦ। ਸੋ ਆਪਾਂ ਹੁਣੇ ਹੁਣੇ ਆਏ, ਮਿਲਦੇ ਹਾਂ ਇੱਕ ਅਟਰਲੀ ਬਟਰਲੀ ਬ੍ਰੇਕ ਤੋਂ ਬਾਅਦ। ਉਸਤਾਦਾਂ ਨੇ ਤੈਨੂੰ ਕਹਿਤਾ ਕਿ ਬਹੁਤ ਵਧੀਆ, ਇੱਦੂ ਉੱਪਰ ਦੀ ਹੋ ਨਹੀਂ ਸਕਦਾ, ਅਤੇ ਬਹੁਤ ਅੱਛੀ ਆਵਾਜ਼ ਉਹ ਜਿਹੜੀ ਪਹਿਲਾਂ ਮੈਂ ਕਹਿ ਕੇ ਖਿੱਚ ਤੇਰੀ ਆਵਾਜ਼ ਦੇ ਵਿੱਚ ਬਿਲਕੁਲ ਗੀਤ ਦੇ ਨਾਲ ਟੁੱਕੀ, ਅਤੇ ਮੇਰੀਆਂ ਫਿਰ ਉਹੀ ਵੈਸਟ ਵਿਸ਼ੇ ਦੇ ਨਾਲ ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ, ਬਹੁਤ ਵਧੀਆ ਗਾਇਆ। ਪੰਜਾਬ ਬੋਲੇ ਵਾਂਸ ਮੋਰ, ਅਮੁਲ ਪ੍ਰੈਜ਼ੈਂਟਸ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4। ਸਾਡੀ ਫੁੱਲ ਤਿਆਰੀ ਹੈ, ਹੁਣ ਬੱਚਿਆਂ ਦੀ ਵਾਰੀ ਹੈ। ਲਵ ਯੂ ਜੱਜਿਸ, ਲਵ ਯੂ ਸੋ ਮਚ। ਸ਼ੋਅ ਦੇ ਕੋ-ਪ੍ਰੈਜ਼ੈਂਟ ਨੇ ਕੋਲਗੇਟ ਸਟਰੋਂਗ ਟੀਥ ਤੇ ਪਤੰਜਲੀ ਹਰਬਲ ਪਾਵਰ ਵਿਟਾ, ਪਾਵਰਡ ਬਾਈ ਗੁੱਡ ਨਾਈਟ ਐਡਵਾਂਸਡ ਐਕਟਿਵ ਪਲੱਸ ਐਂਡ ਲਾਈਫ ਬਾਏ। ਅਸੋਸੀਏਟ ਸਪਾਂਸਰ ਨੇ ਜੌਲੀ ਤੁਲਸੀ 51 ਡਰੌਪ ਐਂਡ ਸਟਾਈਲ ਪਾਰਟਨਰ ਨੇ ਜੀ ਪੈਂਟਲੂਨਸ। ਚੱਲ ਰਿਹਾ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ, ਜਿਸ ਦੇ ਵਿੱਚ ਚਾਰ ਬੱਚੇ ਆਪਣੀ ਆਖਰੀ ਕੋਸ਼ਿਸ਼ ਕਰ ਚੁੱਕੇ ਨੇ ਗ੍ਰੈਂਡ ਫਿਨਾਲੇ ਤੱਕ ਪਹੁੰਚਣ ਵਾਸਤੇ। ਇੱਕ ਗੱਲ ਹੋਰ, ਇਸ ਐਪੀਸੋਡ ਦੇ ਐਂਡ ਵਿੱਚ ਸਾਡੇ ਜੱਜਿਸ ਅਨਾਊਂਸ ਕਰਨਗੇ ਜੀ ਅਮੁਲ ਪਰਫਾਰਮਰ ਆਫ ਦਾ ਵੀਕ, ਜਿਸ ਤੋਂ ਮਿਲੇਗਾ ਜੀ ਅਮੁਲ ਵੱਲੋਂ ਬਹੁਤ ਹੀ ਸ਼ਾਨਦਾਰ ਗਿਫਟ ਹੈਂਪਰ। ਅਤੇ ਇਸ ਦੇ ਨਾਲ ਹੀ ਨਾਲ ਮੈਂ ਬੱਚਿਆਂ ਨੂੰ ਇੱਕ ਗੱਲ ਹੋਰ ਕਹਿਣਾ ਚਾਹਾਂਗਾ। ਦੇਖੋ ਬੱਚਿਓ, ਤੁਸੀਂ ਬਹੁਤ ਵਧੀਆ ਇਸ ਸ਼ੋਅ ਦੇ ਵਿੱਚ ਗਾ ਰਹੇ ਹੋ, ਰਾਈਟ? ਅਤੇ ਸਾਨੂੰ ਇਹ ਵੀ ਪਤਾ ਕਿ ਮੌਨਸੂਨ ਆਈਆਂ ਹੋਈਆਂ ਨੇ, ਬਰਸਾਤਾਂ ਦਾ ਮੌਸਮ ਹੈ, ਮੀਂਹ ਇੰਨਾ ਪੈ ਰਿਹਾ ਅਤੇ ਮੱਛਰ ਵੀ ਹੋ ਰਹੇ ਨੇ, ਠੀਕ ਹੈ? ਇਸ ਦੇ ਨਾਲ ਨਾਲ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਆਪਣਾ ਖਿਆਲ ਰੱਖੋ, ਆਪਣੇ ਘਰਦਿਆਂ ਦਾ ਖਿਆਲ ਰੱਖੋ, ਅਤੇ ਇਸ ਲਈ ਤੁਸੀਂ ਯੂਜ਼ ਕਰੋ ਜੀ ਗੁੱਡ ਨਾਈਟ ਐਡਵਾਂਸਡ ਐਕਟਿਵ ਪਲੱਸ, ਠੀਕ ਹੈ? ਇਸ ਦੇ ਨਾਲ ਤੁਸੀਂ ਆਪਣੀ ਵੀ ਸੁਰੱਖਿਆ ਕਰੋਗੇ ਅਤੇ ਆਪਣੇ ਫੈਮਿਲੀ ਮੈਂਬਰਸ ਦੀ ਵੀ ਸੁਰੱਖਿਆ ਕਰੋਗੇ, ਠੀਕ ਹੈ? ਅੱਛਾ, ਜੇ ਮੱਛਰ ਘੱਟ ਹੋਣ ਤਾਂ ਤੁਸੀਂ ਨੋਰਮਲ ਮੋਡ ਯੂਜ਼ ਕਰਨਾ, ਠੀਕ ਹੈ ਜੀ? ਅਤੇ ਜੇ ਮੱਛਰ ਜ਼ਿਆਦਾ ਹੋਣ ਤਾਂ ਡਬਲ ਪਾਵਰ ਵਾਲਾ ਐਕਟਿਵ ਮੋਡ ਯੂਜ਼ ਕਰਨਾ, ਠੀਕ ਹੈ ਜੀ? ਹਾਂ, ਸੋ ਗੁੱਡ ਨਾਈਟ ਐਡਵਾਂਸਡ ਐਕਟਿਵ ਪਲੱਸ ਆਪਕੋ ਰੱਖੇ ਮੱਛਰੋਂ ਸੇ ਦੂਰ। ਵੈਰੀ ਗੁੱਡ। ਲਓ ਜੀ, ਆਪਾਂ ਬੱਚਿਆਂ ਨੂੰ ਸਮਝਾ ਦਿੱਤਾ ਕਿ ਕਿਵੇਂ ਤੁਸੀਂ ਮੱਛਰਾਂ ਤੋਂ ਬਚਣਾ। ਹੁਣ ਗੱਲ ਇੱਦਾਂ, ਆਪਾਂ ਚੱਲਦੇ ਜੀ ਫਿਰ ਤੋਂ ਸੰਗੀਤ ਦੀ ਦੁਨੀਆ ਦੇ ਵਿੱਚ। ਆ ਰਿਹਾ ਜੀ ਆਪਣੀ ਆਖਰੀ ਕੋਸ਼ਿਸ਼ ਕਰਨ ਵਰੁਣ ਜੋ।
एपिसोड दी सेकंड लास्ट परफॉर्मेंस बीरबल जी के हजरे जी यार वरुण ने इतना के इंप्रूव कीता ना और ये गाना मेरे ख्याल ना हुन तक दी तेरी बेस्ट सी ये परफॉर्मेंस थैंक यू ते बहुत सोना गाया यार गॉड ब्लेस यू बड़ा सोना फील सी का बड़ा सोना तू गवाचा सी गाने दे विच वही बड़ी चीज होंदी है सच्चा रब रखा मुंह मोड़ जान वाले कंट्रोल्स गाया सुर च गाया फील नाल गाया ठहराव नाल गाया जोंदर है शुक्रिया जी कमल खान जी यार वरुण तू ना एक अपने अंदाज नाल वो गल कही है किदां गई सी मड़ा उस सुनाई तेरी मेरी ओ टूट गई सोनी है तेरी मेरी ओ टूट गई सोनी है क्या बात जिवें टूटिया अंबर तो तारा ਜਦੋਂ ਪੁੱਤਰ ਸੁਰੀਲੇ ਬੰਦਿਆਂ ਦੇ ਗਾਣਿਆਂ ਦੇ ਵਿੱਚ ਇੰਪਰੋਵਾਈਜੇਸ਼ਨ ਸੌਣ ਲੱਗ ਜਾਣ ਤਾਂ ਫਿਰ ਸਮਝ ਲਓ ਕਿ ਤੁਸੀਂ ਬਹੁਤ ਨਜ਼ਦੀਕ ਹੋ ਸਾਰੀਆਂ ਚੀਜ਼ਾਂ ਦੇ ਹੈ ਨਾ ਕਿਆ ਬਾਤ ਸੋ ਔਰ ਸੁਖਵਿੰਦਰ ਭਾਈ ਦੇ ਗਾਣੇ ਦੇ ਵਿੱਚ ਤੁਸੀਂ ਆਪਣੇ ਸਟਾਈਲ ਨੂੰ ਲੈ ਕੇ ਆਉਂਦਾ ਤਾਂ ਇਹ ਬਹੁਤ ਵੱਡੀ ਗੱਲ ਹੈ ਔਰ ਉਹ ਸੁਰੀਲੇਪਣ 'ਚ ਲੈ ਕੇ ਆਇਓ ਮੈਂ ਬਹੁਤ ਬਹੁਤ ਤੁਸੀਂ ਤੁਹਾਨੂੰ ਮੁਬਾਰਕਾਂ ਦਿੰਦਾ ਇਸ ਗੱਲ ਦੀਆਂ ਇੱਦਾਂ ਹੀ ਸਮਝ ਕੇ ਤਰੀਕੇ ਨਾਲ ਗਾਓ ਅਤੇ ਬਹੁਤ ਅੱਗੇ ਜਾਓਗੇ ਗੁੱਡ ਲੱਕ ਥੈਂਕ ਯੂ ਜੀ ਰਾਇਨਾ ਜੀ ਵਰੁਣ ਬਹੁਤ ਅੱਛਾ ਲੱਗ ਰਿਹਾ ਯਾਰ ਦੇਖ ਕਰਕੇ ਖੂਬ ਮਿਹਨਤ ਕਰੋ ਵੀਰ ਸਿੰਘ ਨਾਲ ਗੱਲ ਕਰਦੇ ਮੈਂ ਸਰਦਾਰ ਨੇ ਗਾਉਣਾ ਚੱਕ ਵਾਂ ਜਾਂ ਗਾਣਾ ਕੋਈ ਪਰ ਜਦ ਗਾਣਾ ਚੂਜ਼ ਕੀਤਾ ਮੈਂ ਕਿਹਾ ਵੀ ਨਿਭਾ ਦੂਗਾ ਨਾਲ ਬਹੁਤ ਹੀ ਵਧੀਆ ਟੈਕਨੀਕਲੀ ਉਸਤਾਦਾਂ ਨੇ ਤੈਨੂੰ ਕਹਿਤਾ ਕਿ ਬਹੁਤ ਵਧੀਆ ਇੱਦੂ ਉੱਪਰ ਦੀ ਹੋ ਹੀ ਨਹੀਂ ਸਕਦਾ ਅਤੇ ਬਹੁਤ ਅੱਛੀ ਆਵਾਜ਼ ਉਹ ਜਿਹੜੀ ਪਹਿਲਾਂ ਮੈਂ ਕਹਿ ਕੇ ਖਿੱਚ ਤੇਰੀ ਆਵਾਜ਼ ਦੇ ਵਿੱਚ ਹੈ ਬਿਲਕੁਲ ਗੀਤ ਦੇ ਨਾਲ ਢੁਕੀ ਅਤੇ ਮੇਰੀਆਂ ਫਿਰ ਉਹੀ ਬੈਸਟ ਵਿਸ਼ ਤੇ ਨਾਲ ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਬਹੁਤ ਵਧੀਆ ਗਾਇਆ ਥੈਂਕ ਯੂ ਵਰੁਣ ਇੱਕ ਛੋਟੀ ਜਿਹੀ ਸਲਾਹ ਹੋ ਰਿਹਾ ਤੂੰ ਨਾ ਜਦੋਂ ਥਾਪੀ ਮਾਰੀ ਸੱਜੇ ਪੱਟ 'ਤੇ ਮਾਰੀ ਖੱਬੇ 'ਤੇ ਵੀ ਮਾਰਿਆ ਕਰ ਇਹ ਨਾ ਹੋਵੇ ਇੱਕ ਵੱਧ ਜੇ ਇੱਕ ਘੱਟ ਜੇ ਹੈ ਨਾ ਚੱਲ ਫਿਰ ਜਿਵੇਂ ਕਿ ਵੀਰ ਭਾਈ ਨੇ ਕਿਹਾ ਕਿ ਹੈ ਨਾ ਲੈਫਟ ਹੈਂਡ ਸਾਈਡ 'ਤੇ ਥਾਪੀ ਮਾਰਿਆ ਕਰ ਮਾਰਦੇ ਫਿਰ ਲੈਫਟ ਹੈਂਡ ਸਾਈਡ 'ਤੇ ਵੀ ਆਹ ਚੱਕ ਠੀਕ ਹੈ ਭਾਜੀ ਹੁਣ ਆ ਜਾਓ ਜੀ ਕਿਆ ਬਾਤ ਹੈ ਜੀ ਇਹਨਾਂ ਸੁਰੀਲੇ ਬੱਚਿਆਂ ਨੇ ਕਿਆ ਮਾਹੌਲ ਬਣਾਇਆ ਹੋਇਆ ਜੀ ਸੈਮੀਫਾਈਨਲ ਦੇ ਆਖਰੀ ਐਪੀਸੋਡ ਦੇ ਵਿੱਚ ਅਤੇ ਇੱਥੇ ਮੈਂ ਇੱਕ ਗੱਲ ਐਡ ਕਰਨਾ ਚਾਹਾਂਗਾ ਤੁਚੀ ਰਾਇਨਾ ਜੀ ਗੱਲ ਪਤਾ ਕੀ ਹੈ ਜਦੋਂ ਵੀ ਸਾਡੇ ਸ਼ੋਅ ਦੇ ਵਿੱਚ ਕੋਈ ਸੁਰੀਲਾ ਬੰਦਾ ਆਉਂਦਾ ਨਾ ਜਾਂ ਸੁਰੀਲਾ ਫਨਕਾਰ ਆਉਂਦਾ ਅਤੇ ਅਸੀਂ ਨਾ ਲਾਲਚੀ ਹੋ ਜਾਂਦੇ ਹਾਂ ਸਮਝ ਗਏ ਤੁਸੀਂ ਮੈਂ ਕੀ ਕਹਿਣਾ ਚਾਹੁੰਦਾ ਜੀ ਹੁਣ ਲਾਲਚ ਇਹ ਹੈ ਕਿ ਇੱਕ ਗੀਤ ਹੋਰ ਹੋ ਜਾਏ ਜੀ ਸਜਣਾ ਆਵ ਸਜਣਾ ਸਜਣਾ ਵੇ ਸਜਣਾ ਭੁੱਲ ਕੇ ਵੀ ਯਾਰੀ ਕਦੇ ਕਿਸੇ ਨਾਲ ਲਾਵੀ ਨਾ ਚੰਗੇ ਪਲ ਹੱਸ ਦੇ ਨੈਣਾ ਨੂੰ ਰੋਆ ਵੀ ਨਾ ਭੁੱਲ ਕੇ ਵੀ ਯਾਰੀ ਕਿਸੇ ਨਾਲ ਲਾਵੀ ਨਾ ਚੰਗੇ ਪਲ ਹੱਸ ਦੇ ਨੈਣਾ ਨੂੰ ਰੋਆ ਵੀ ਨਾ ਸਜਣਾ ਸਜਣਾ ਵੇ ਸਜਣਾ
ਦੋਸਤੋ ਅਸੀਂ ਸਾਰੇ ਬਹੁਤ ਹੀ ਲੰਬਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਹਾਂ ਜੀ। ਸਿਟੀ ਆਡੀਸ਼ਨਸ ਤੋਂ ਸ਼ੁਰੂਆਤ ਹੋਈ ਸੀ, ਹੁਣ ਸੈਮੀਫਾਈਨਲ ਦੇ ਆਖਰੀ ਐਪੀਸੋਡ ਦੇ ਵਿੱਚ, ਅਤੇ ਇਸ ਸ਼ੋਅ ਦੀ ਖੂਬਸੂਰਤੀ ਇਹ ਹੈ ਕਿ ਸਾਡੇ ਇਸ ਸ਼ੋਅ ਦੇ ਵਿੱਚ ਬੀਰ ਸਿੰਘ ਜੀ ਨੇ, ਸਚਿਨ ਭਾਅ ਜੀ ਨੇ, ਕਮਲ ਭਾਅ ਜੀ ਨੇ, ਸੋ ਇਸੇ ਮਾਹੌਲ ਨੂੰ ਆਪਾਂ ਬਰਕਰਾਰ ਰੱਖਦੇ ਹਾਂ। ਅਤੇ ਹੁਣ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਮਲ ਖਾਨ ਜੀ ਨੂੰ ਕਿ ਦੋ ਲਾਈਨਾਂ ਉਹਨਾਂ ਵੱਲੋਂ ਹੋ ਜਾਣ। ਜ਼ੋਰਦਾਰ ਤਾੜੀਆਂ ਜੀ। Dara ra ra na na, dara na na na, saavare tore bin jiya jaye ਸਾਵਰੇ ਤੋਰੇ ਬਿਨ ਜੀਆ ਜਾਏ ਨਾ ਵੇ ਮਾਇਆ ਵੇ ਸੁਰੀਲੇ ਫਨਕਾਰਾਂ ਦੀ ਮਾਲਾ ਵਿੱਚੋਂ ਬੁਲਾਉਂਦੇ ਹਾਂ ਜੀ ਅਗਲੇ ਮੋਤੀ ਨੂੰ। ਇਹ ਨੇ ਜੀ ਬੀਰ ਸਿੰਘ। ਦੀਦ ਤੇਰੀ ਨੂੰ ਚੰਨਾ ਤਰਸਣ ਨੈਣ ਵੇ ਰੁਕਦੇ ਨਾ ਹੁਣ ਤਾਂ ਪਲ ਪਲ ਵੈਣ ਵੇ ਚੰਦਰਾਏ ਦਿਲ ਕਿਤੇ ਨਾ ਖਲੋਏ ਆ ਮਿਲ ਚੰਨਾ ਕਦੀ ਤਾਰਿਆਂ ਦੀ ਲੋਏ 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 ਆ ਮਿਲ ਚੰਨਾ ਕਦੀ ਤਾਰਿਆਂ ਦੀ ਲੋਏ। ਥੈਂਕ ਯੂ। ਇਸ ਸੁਰੀਲੇ ਮਾਹੌਲ ਨੂੰ ਇਸੇ ਤਰ੍ਹਾਂ ਆਪਾਂ ਬਰਕਰਾਰ ਰੱਖਾਂਗੇ ਜੀ। ਹੁਣ ਗੱਲ ਇੱਦਾਂ ਕਿ ਸੈਮੀਫਾਈਨਲ ਦੇ ਆਖਰੀ ਐਪੀਸੋਡ ਦੇ ਵਿੱਚ ਆਖਰੀ ਪਰਫਾਰਮੈਂਸ ਹੋਏਗੀ, ਅਤੇ ਆਖਰੀ ਬੱਚਾ ਹੋਏਗਾ ਸਾਡਾ ਬਠਿੰਡੀ ਐਕਸਪ੍ਰੈਸ ਯਾਨੀ ਕਿ ਪੰਕਜ ਦਾਸ। ਇਸ ਪਰਫਾਰਮੈਂਸ ਲਈ ਤੁਹਾਨੂੰ ਕਰਨੀ ਪਏਗੀ ਥੋੜ੍ਹੀ ਜਿਹੀ ਵੇਟ। ਵੇਲਾ ਹੋ ਗਿਆ ਬ੍ਰੇਕ ਦਾ, ਅਸੀਂ ਹੁਣੇ ਗਏ ਹੁਣੇ ਆਏ, ਇਹ ਮੁੰਡਾ ਜੀ ਧਮਾਲਾ ਪਾਊਗਾ, ਦੇਖਿਓ ਤੁਸੀਂ। ਮਿਲਦਾ ਇੱਕ ਆਰਡਰ ਬੈਟਰ ਲਈ ਬ੍ਰੇਕ ਤੋਂ ਬਾਅਦ। I love you. I love you too. Tera hi naam banda. Manai soneya yaar mera dil jeet liya aaj. ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਸੈਮੀਫਾਈਨਲ ਦੇ ਆਖਰੀ ਐਪੀਸੋਡ ਦੇ ਵਿੱਚ। ਅਤੇ ਇਹ ਹੈ ਜੀ ਸਵੈਗੀ ਸੁਰੀਲੇ ਸਟਾਈਲਿਸ਼ ਬੱਚਿਆਂ ਦੀ ਮਿਊਜ਼ੀਕਲ ਗੇਮ, ਅਤੇ ਇਸ ਸੁਰੀਲੇ ਖੇਡ ਦਾ ਨਾਮ ਹੈ ਜੀ ਅਮੁਲ ਪ੍ਰੈਜ਼ੈਂਟਸ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4। ਸ਼ੋਅ ਦੇ ਕੋ ਪ੍ਰੈਜ਼ੈਂਟਰ ਨੇ ਕੋਲਗੇਟ ਸਟਰੋਂਗ ਟੀਥ ਅਤੇ ਪਤੰਜਲੀ ਹਰਬਲ ਪਾਵਰ ਫੀਟਾ, ਪਾਵਰਡ ਬਾਏ ਗੁੱਡ ਨਾਈਟ ਐਡਵਾਂਸਡ ਐਕਟਿਵ ਪਲੱਸ ਐਂਡ ਲਾਈਫ ਬੋਆਏ। ਸ਼ੋਅ ਦੇ ਐਂਕਰ ਅਤੇ ਜੱਜਿਸ ਵਾਰਡਰੋਬ ਨੂੰ ਸਪੋਂਸਰ ਕੀਤਾ ਹੈ ਸਿਜ਼ਲਰਸ ਜਹਾਂ ਪਨਾ ਐਂਡ ਆਸ਼ੀਰਵਾਦ ਨੇ। ਕੰਟੈਸਟੈਂਟ ਵਾਰਡਰੋਬ ਬਾਏ ਏਜੇ ਡਿਜ਼ਾਈਨਸ, ਅਦੀਬਾ ਐਂਡ ਪੈਂਟਾਲੂਨਸ। ਇਹ ਹੈ ਜੀ ਸੈਮੀਫਾਈਨਲ ਦਾ ਆਖਰੀ ਐਪੀਸੋਡ, ਅਤੇ ਹੁਣ ਵਾਰੀ ਹੈ ਜੀ ਆਖਰਲੀ ਪਰਫਾਰਮੈਂਸ ਦੀ। ਬਟ ਉਸ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਿਆਂ ਕਿ ਅੱਜ ਦੇ ਇਸ ਐਪੀਸੋਡ ਦੇ ਵਿੱਚ ਸਾਡੇ ਜੱਜਿਸ ਦੱਸਣਗੇ ਅਮੁਲ ਪਰਫਾਰਮਰ ਆਫ ਦਾ ਵੀਕ, ਅਤੇ ਇਸ ਤੋਂ ਮਿਲੇਗਾ ਜੀ ਅਮੁਲ ਵੱਲੋਂ ਸ਼ਾਨਦਾਰ ਗਿਫਟ ਹੈਂਪਰ। ਅਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਪਤਾ ਚੱਲੇਗਾ ਕਿ ਸਾਡੇ ਜੱਜਿਸ ਇਹਨਾਂ ਬੱਚਿਆਂ ਦੇ ਵਿੱਚੋਂ ਕਿੰਨੇ ਬੱਚਿਆਂ ਨੂੰ ਲੈ ਕੇ ਜਾਣਗੇ ਜੀ ਗ੍ਰੈਂਡ ਫਿਨਾਲੇ ਵਿੱਚ। ਫਿਲਹਾਲ ਮੁਕਾਬਲਾ ਵਾਕਈ ਬਹੁਤ ਜ਼ਬਰਦਸਤ ਹੋਇਆ ਹੋਇਆ, ਕਿਉਂਕਿ ਹਰ ਇੱਕ ਬੱਚੇ ਨੇ ਇੱਥੇ ਜ਼ਬਰਦਸਤ ਪਰਫਾਰਮੈਂਸ ਦਿੱਤੀ ਹੈ। ਬੁਲਾਉਂਦੇ ਹਾਂ ਜੀ ਆਖਿਰਲੇ ਬੱਚੇ ਨੂੰ, ਆ ਰਿਹਾ ਜੀ ਆਪਣੀ ਆਖਰੀ ਕੋਸ਼ਿਸ਼ ਕਰਨ ਬਠਿੰਡੀ ਐਕਸਪ੍ਰੈਸ ਪੰਕਜ ਦਾਸ। ਹੈਲੋ
ਮੈਂ ਇੱਕ ਗੱਲ ਕਹੂੰਗਾ ਤੇ ਆਈ ਥਿੰਕ ਤੁਸੀਂ ਸਭ ਐਗਰੀ ਕਰੋਗੇ ਕਿ ਇਹ ਪਰਫਾਰਮੈਂਸ ਇਸ ਪੂਰੇ ਸੀਜ਼ਨ ਦੀ ਸਭ ਤੋਂ ਵਧੀਆ ਪਰਫਾਰਮੈਂਸ ਸਹੀ ਹੈ ਬਸ ਥੈਂਕ ਯੂ ਸਰ ਇਹਦੇ ਤੋਂ ਵਧੀਆ ਕਿਸੇ ਨੇ ਨਹੀਂ ਗਾਇਆ ਇਹ ਇਸ ਤੋਂ ਵਧੀਆ ਪਰਫਾਰਮੈਂਸ ਹੋਈ ਨਹੀਂ ਇਸ ਸਟੇਜ 'ਤੇ ਔਰ ਇਸ ਬੱਚੇ ਨੇ ਨਾ ਅੱਜ ਮੈਨੂੰ ਇੰਨਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਇਸ ਸ਼ੋਅ ਦਾ ਹਿੱਸਾ ਕੀ ਬਾਤ ਹੈ ਜੀ ਆਈ ਲਵ ਯੂ ਪੰਕਜ ਯਾਰ ਥੈਂਕ ਯੂ ਸਰ ਆਈ ਲਵ ਯੂ ਟੂ ਅੱਜ ਤੇਰਾ ਇਨਾਮ ਬਣਦਾ ਯਾਰ ਮੇਰਾ ਦਿਲ ਜਿੱਤ ਲਿਆ ਅੱਜ ਖਤਮ ਹੀ ਕਰਤਾ ਸਾਰਾ ਹੀ ਗੱਲ ਕਮਲ ਭਾਅ ਜੀ ਵੀਰ ਭਾਅ ਜੀ ਯਾਰ ਪੰਕਜ ਤੇਰੀ ਤਾਰੀਫ ਦੇ ਵਿੱਚ ਕੀ ਕਵਾਂ ਯਾਰ ਤੂੰ ਅੱਜ ਜਿਹੜਾ ਉਹ ਗਾਣਾ ਗਾਇਆ ਨਾ ਕਿਹੜਾ ਅੰਤਰ ਸੀ ਕੱਲ ਜ਼ਖਮ ਪੁਰਾਣੇ ਜਦੋਂ ਫਿਰ ਤਾਜ਼ਾ ਹੋਇਆ ਨਾ ਤੂੰ ਪੁਰਾਣੀਆਂ ਯਾਦਾਂ ਸਾਡੀਆਂ ਕਿਉਂਕਿ ਇਹ ਗਾਣਾ ਗੁਰਬਖਸ਼ ਭਾਅ ਜੀ ਨੇ ਇੰਨਾ ਸੋਹਣਾ ਗਾਇਆ ਇੱਕ ਵਾਰੀ ਮੈਂ ਚਾਹੁੰਦਾ ਉਹਨਾਂ ਲਈ ਵੀ ਜ਼ੋਰਦਾਰ ਤਾੜੀ ਹੋ ਜੇ ਸੰਜੀਵ ਆਨੰਦ ਭਾਅ ਜੀ ਹੁਣ ਦਾ ਲਿਖਿਆ ਹੋਇਆ ਗਾਣਾ ਉਹਨਾਂ ਲਈ ਵੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਕਿਉਂਕਿ ਇੱਦਾਂ ਦੀਆਂ ਕੰਪੀਟੀਸ਼ਨਸ ਇੱਦਾਂ ਦੇ ਲਿਰਿਕਸ ਬਹੁਤ ਘੱਟ ਅੱਜ ਦੇ ਟਾਈਮ 'ਚ ਸੁਣਨ ਨੂੰ ਮਿਲਦੇ ਆ ਅਤੇ ਤੂੰ ਉਹਨਾਂ ਚੀਜ਼ਾਂ ਨੂੰ ਪੁੱਤਰ ਗਾ ਰਿਹਾ ਇਹ ਬਹੁਤ ਵੱਡੀ ਗੱਲ ਆ ਤੇਰੇ ਲਈ ਤੂੰ ਬਹੁਤ ਬਹੁਤ ਮੈਂ ਕਹਿ ਸਕਦਾ ਕਿ ਤੈਨੂੰ ਮਾਲਕ ਖੁਸ਼ ਰੱਖੇ ਚੜ੍ਹਦੀ ਕਲਾ 'ਚ ਰੱਖੇ ਅਤੇ ਤੂੰ ਇੱਦਾਂ ਹੀ ਸੁਰੀਲਾ ਗਾਉਂਦਾ ਰਹੇ ਯਾਰ ਥੈਂਕ ਯੂ ਸਰ ਸਭ ਤੋਂ ਵਧੀਆ ਜਿਹੜੀ ਚੀਜ਼ ਮੈਨੂੰ ਉਸ ਬੱਚੇ ਦੀ ਲੱਗੀ ਨਾ ਸਾਹਿਲ ਉਹ ਇਹ ਸੀਗੀ ਕਿ ਇਹ ਬੱਚੇ ਨੇ ਇੰਪਰੂਵ ਬਹੁਤ ਕੀਤਾ ਬਹੁਤ ਇੰਪਰੂਵ ਕੀਤਾ ਇਹ ਉਹੀ ਬੱਚਾ ਜਿਹਨੂੰ ਮੈਂ ਇੱਕ ਵਾਰੀ ਡਾਂਟਿਆ ਵੀ ਸੀ ਹਾਂਜੀ ਸਰ ਯਾਦ ਹੈ ਨਾ ਬੈਕ ਸਟੇਜ ਵੀ ਕਈ ਵਾਰੀ ਮੈਨੂੰ ਡਾਂਟਿਆ ਕਿ ਤੂੰ ਟਕਾ ਨਾਲ ਗਾਇਆ ਕਰ ਜੀ ਤੂੰ ਕਿਉਂ ਭੱਜਿਆ ਫਿਰਦਾ ਰਹਿਣਾ ਇੱਧਰ ਉੱਧਰ ਹੈ ਨਾ ਤੂੰ ਮੇਰਾ ਇੰਨਾ ਉੱਚਾ ਮੇਰਾ ਮਾਣ ਵਧਾ ਤਾ ਨਾ ਯਾਰ
ਕੁੱਟ ਕੇ ਜੱਫੀ ਪਾਇਆ ਕਰੀ ਗੋਡ ਬਲੈਸ ਥੈਂਕ ਯੂ ਬਾਜੀ ਥੈਂਕ ਯੂ ਸੋ ਮਚ ਸਾਡੀ ਸੈਲੀਬ੍ਰਿਟੀ ਗੈਸਟ ਸਭ ਤੋਂ ਵੱਡੀ ਗੱਲ ਮੈਨੂੰ ਬਹੁਤ ਚੰਗਾ ਲੱਗਿਆ ਛੋਟੀਆਂ ਛੋਟੀਆਂ ਹਰਕਤਾਂ ਮੁਰਗੀਆਂ ਖਟਕੇ ਹੈ ਨਾ ਬਹੁਤ ਅੱਛਾ ਨਿਕਲ ਕੇ ਆਇਆ ਔਰ ਇੱਦਾਂ ਹੀ ਰਿਆਜ਼ ਕਰਦੇ ਰਹੋ ਥੈਂਕ ਯੂ ਜੀ ਹਰਮਨ ਜੀ ਆ ਬਠਿੰਡੇ ਵਾਲੇ ਦਾ ਨਾਂ ਤਾਂ ਸੁਣਿਆ ਵੀ ਬਠਿੰਡੇ ਵਾਲੇ ਹੁੰਦੇ ਘੈਂਟ ਹੈ ਅਤੇ ਬਹੁਤ ਹੀ ਵਧੀਆ ਗਾਇਆ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ ਫਿਰ ਉਹੀ ਮੇਰੀਆਂ ਦੁਆਵਾਂ ਤੇਰੇ ਨਾਲ ਨੇ ਖੁਸ਼ ਰਹਿ ਥੈਂਕ ਯੂ ਜੀ ਥੈਂਕ ਯੂ ਸੋ ਮਚ ਸੋ ਜਜਿਸ ਆਪਾਂ ਇੱਕ ਇੱਥੇ ਹੋਰ ਕੰਮ ਕਰਦੇ ਹਾਂ ਕਿ ਜਿਵੇਂ ਕਿ ਮੈਂ ਕਿਹਾ ਸੀਗਾ ਕਿ ਜਜਿਸ ਸ਼ੋਅ ਦੇ ਐਂਡ ਵਿੱਚ ਅਨਾਊਂਸ ਕਰਨਗੇ ਅਮੁਲ ਪਰਫਾਰਮਰ ਆਫ ਦਾ ਵੀਕ ਯੈਸ ਸੋ ਆਪਾਂ ਇੱਥੇ ਹੀ ਅਨਾਊਂਸ ਕਰ ਦਿੰਦੇ ਹਾਂ ਜੀ ਅਨਾਊਂਸ ਕਰਨ ਦੀ ਲੋੜ ਹੀ ਨਹੀਂ ਹੈ ਖੜਾ ਇੱਥੇ ਇਹੀ ਖੜਾ ਇੱਥੇ ਪਰਫਾਰਮ ਬਠਿੰਡੀ ਐਕਸਪ੍ਰੈਸ ਯਾਨੀ ਕਿ ਪੰਕਜ ਦਾਸ ਹੈ ਜੀ ਅਮੁਲ ਬੈਸਟ ਪਰਫਾਰਮਰ ਆਫ ਦਾ ਵੀਕ ਲੈ ਵੀ ਮੁੰਡਿਆ ਹੁਣ ਗੱਲ ਇੱਦਾਂ ਇੱਥੇ ਦੁੱਗਣੀ ਖੁਸ਼ੀ ਇਹ ਹੈ ਇੱਥੇ ਪ੍ਰੂਫ ਵੀ ਹੋ ਚੁੱਕਿਆ ਕਿ ਤੂੰ ਗ੍ਰੈਂਡ ਫਿਨਾਲੇ ਵਿੱਚ ਜਾ ਰਿਹਾ ਥੈਂਕ ਯੂ ਜੀ ਸੋ ਆਪਣੀ ਫੀਲਿੰਗ ਦੱਸ ਫਿਰ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਅਤੇ ਮੈਂ ਅੱਗੇ ਤੋਂ ਹੋਰ ਮਿਹਨਤ ਕਰੂੰਗਾ ਅਤੇ ਇਸ ਸਾਲ ਦਾ ਵਿਨਰ ਬਣ ਕੇ ਜਾਊਂਗੀ ਕਿਆ ਬਾਤ ਹੈ ਜੀ ਕਿਆ ਬਾਤ ਹੈ ਸੋ ਸਾਡਾ ਬਠਿੰਡੀ ਐਕਸਪ੍ਰੈਸ ਯਾਨੀ ਕਿ ਪੰਕਜ ਦਾਸ ਪਹਿਲਾ ਕੰਟੈਸਟੈਂਟਾਂ 'ਚ ਪਹੁੰਚ ਗਿਆ ਜੀ ਅਮੁਲ ਪ੍ਰੈਜ਼ੈਂਟਸ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4 ਦੇ ਗ੍ਰੈਂਡ ਫਿਨਾਲੇ ਵਿੱਚ ਇਸ ਦੇ ਨਾਲ ਹੀ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਸਾਡੀ ਸੈਲੀਬ੍ਰਿਟੀ ਗੈਸਟ ਹਰਮਨ ਭਾਜੀ ਜੀ ਦਾ ਐਂਡ ਰਾਇਨਾ ਜੀ ਦਾ ਤੁਸੀਂ ਇਸ ਸ਼ੋਅ ਦੇ ਵਿੱਚ ਆਏ ਸੋ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਬੱਚਿਆਂ ਨੂੰ ਸੁਣਿਆ ਬਹੁਤ ਸਾਰੀ ਚੀਜ਼ਾਂ ਵੀ ਇਹਨਾਂ ਨੂੰ ਤੁਸੀਂ ਸਿਖਾਈਆਂ ਦੱਸੀਆਂ ਥੈਂਕ ਯੂ ਸੋ ਮਚ ਫੋਰ ਦੈਟ ਥੈਂਕਸ ਮੈਂ ਪੀਟੀਸੀ ਦਾ ਬਈ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਨੇ ਸੱਦਿਆ ਮੈਨੂੰ ਔਰ ਇਹਨਾਂ ਨੂੰ ਸੁਣਨ ਦਾ ਮੈਨੂੰ ਮੌਕਾ ਮਿਲਿਆ ਮੇਰੀ ਖੁਸ਼ਨਸੀਬੀ ਹੈ ਵਾਹ ਜੀ ਵਾਹ ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਜੀ ਅੱਜ ਦੇ ਇਸ ਐਪੀਸੋਡ ਦੇ ਯਾਦਗਾਰ ਪਲਾਂ ਦੇ ਵਿੱਚੋਂ ਹੁਣ ਆਪਾਂ ਦੇਖਾਂਗੇ ਜੀ ਅਮੁਲ ਚੀਜ਼ ਮੋਮੈਂਟ ਆਫ ਦਾ ਡੇ ਤਾਰੀਫ ਦੇ ਵਿੱਚ ਕੀ ਕਵਾਂ ਯਾਰ ਤੂੰ ਅੱਜ ਜਿਹੜਾ ਉਹ ਗਾਣਾ ਗਾਇਆ ਨਾ ਕਿਹੜਾ ਅੰਤਰ ਸੀ ਕੱਲ੍ਹ ਜ਼ਖਮ ਪੁਰਾਣੇ ਜਦੋਂ ਫਿਰ ਤਾ ਜਾਵੇਗਾ ਨਾ ਅਤੇ ਤੂੰ ਉਹਨਾਂ ਚੀਜ਼ਾਂ ਨੂੰ ਪੁੱਤਰ ਗਾ ਰਿਹਾ ਇਹ ਬਹੁਤ ਵੱਡੀ ਗੱਲ ਆ ਤੇਰੇ ਲਈ ਤੂੰ ਬਹੁਤ ਬਹੁਤ ਮੈਂ ਕਹਿ ਸਕਦਾ ਕਿ ਤੈਨੂੰ ਮਾਲਕ ਖੁਸ਼ ਰੱਖੇ ਚੜ੍ਹਦੀ ਕਲਾ 'ਚ ਰੱਖੇ ਅਤੇ ਤੂੰ ਇੱਦਾਂ ਹੀ ਸੁਰੀਲਾ ਗਾਉਂਦਾ ਰਹੇਗਾ ਥੈਂਕ ਯੂ ਸਰ ਅਤੇ ਦੋਸਤੋ ਹੁਣ ਆ ਗਿਆ ਜੀ ਉਹ ਕੜੀ ਜਿੱਥੇ ਸਾਡੇ ਜਜਿਸ ਦੱਸਣਗੇ ਕਿ ਇਹਨਾਂ ਤੁਰੀਲਿਆਂ ਦੇ ਵਿੱਚੋਂ ਕਿਹੜਾ ਇੱਕ ਬੱਚਾ ਹੋ ਜਾਏਗਾ ਐਲੀਮੀਨੇਟ ਸੈਮੀਫਾਈਨਲ ਦਾ ਆਖਰੀ ਐਪੀਸੋਡ ਸਾਹਮਣੇ ਹੈ ਜੀ ਉਹ ਗ੍ਰੈਂਡ ਫਿਨਾਲੇ ਦਾ ਮੰਚ ਇਹਨਾਂ ਬੱਚਿਆਂ ਦੀ ਅੱਖਾਂ ਦੇ ਸਾਹਮਣੇ ਅਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਰਿਕੁਐਸਟ ਕਰਨਾ ਚਾਹਾਂਗਾ ਦ ਮੈਂਟਰ ਆਫ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4 ਸ਼੍ਰੀ ਸੁਰਿੰਦਰ ਬੱਚਨ ਜੀ ਨੂੰ ਕਿ ਉਹ ਮੰਚ ਦੇ ਉੱਤੇ ਆਉਣ ਅਤੇ ਨਾਲ ਨਾਲ ਬੱਚਿਆਂ ਨੂੰ ਵੀ ਰਿਕੁਐਸਟ ਕਰਨਾ ਚਾਹਾਂਗਾ ਕਿ ਉਹ ਵੀ ਇੱਥੇ ਆਉਣ ਸੋ ਦੋਸਤੋ ਹੁਣ ਆ ਗਿਆ ਜੀ ਉਹ ਟਾਈਮ ਜਦੋਂ ਸਾਡੇ ਜੱਜਿਸ ਦੱਸਣਗੇ ਕੀ ਹੈ ਜੀ ਰਿਜ਼ਲਟ ਮੈਂਟਰ ਸ਼੍ਰੀ ਸੁਰਿੰਦਰ ਬੱਚਨ ਜੀ ਵੀ ਸਾਡੇ ਨਾਲ ਨੇ ਬੱਚੇ ਵੀ ਇੱਥੇ ਮੌਜੂਦ ਨੇ ਆਲਰੇਡੀ ਪੰਕਜ ਦਾਸ ਯਾਨੀ ਕਿ ਬਠਿੰਡੇ ਐਕਸਪ੍ਰੈਸ ਗ੍ਰੈਂਡ ਫਿਨਾਲੇ ਵਿੱਚ ਪਹੁੰਚ ਚੁੱਕਿਆ ਜੀ ਬੱਚੇ ਨੇ ਪੰਜ ਸੂਰੀ ਦੇ ਬੱਚੇ ਜੱਜਿਸ ਕੀ ਹੈ ਜੀ ਰਿਜ਼ਲਟ ਇਹਨਾਂ ਦਾ ਰਿਜ਼ਲਟ ਤਾਂ ਅਸੀਂ ਡਿਕਲੇਅਰ ਕਰਦੇ ਹਾਂ ਅਤੇ ਉਸ ਤੋਂ ਪਹਿਲਾਂ ਮੈਂ ਆਪਣੇ ਵਿਊਅਰਸ ਨੂੰ ਇੱਕ ਗੱਲ ਦੱਸਣੀ ਚਾਹੂੰਗਾ ਇੱਕ ਇਨਫੋਰਮੇਸ਼ਨ ਦੇਣੀ ਚਾਹੂੰਗਾ ਕਿ ਸਾਡੀ ਫਿਲਮ ਜੋਰਾ 10 ਨੰਬਰੀਆ 1 ਸੈਪਟੈਂਬਰ ਨੂੰ ਰਿਲੀਜ਼ ਹੋ ਰਹੀ ਹੈ ਅਤੇ ਅਮਰਦੀਪ ਸਿੰਘ ਗਿੱਲ ਸਾਹਿਬ ਦੀ ਡਾਇਰੈਕਟ ਕੀਤੀ ਹੋਈ ਫਿਲਮ ਹੈ ਮੇਰਾ ਮਿਊਜ਼ਿਕ ਹੈ ਦੀਪ ਸਿੱਧੂ ਇਹਦੇ ਲੀਡ ਕਰ ਰਹੇ ਹੈ ਧਰਮਿੰਦਰ ਜੀ ਹੈਗੇ ਹੈ ਸਾਡੀ ਫਿਲਮ 'ਚ ਔਰ ਸਰਦਾਰ ਸੋਹੀ ਸਾਹਿਬ ਹੋਬੀ ਧਾਲੀਵਾਲ ਸਾਹਿਬ ਯਾਦ ਗਰੇਵਾਲ ਬਹੁਤ ਹੀ ਸਾਰੇ ਕਮਾਲ ਦੇ ਐਕਟਰ ਹੈ ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਹਾਡੀ ਸਪੋਰਟ ਦੀ ਲੋੜ ਹੈ ਅਤੇ ਤਾਂ ਕਿ ਪੰਜਾਬੀ ਸਿਨੇਮਾ ਹੋਰ ਜ਼ਿਆਦਾ ਫਲਰਿਸ਼ ਕਰ ਸਕੇ ਔਰ ਨਵੇਂ ਸਬਜੈਕਟਸ ਪੰਜਾਬੀ ਸਿਨੇਮਾ 'ਚ ਐਕਸਪਲੋਰ ਹੋ ਸਕਣ ਸੋ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਜਾ ਕੇ ਜ਼ਰੂਰ ਦੇਖਣੀ ਹੈ 1 ਸਪਟੰਬਰ ਨੂੰ ਫਿਲਮ ਔਰ ਫਿਲਮ ਨੂੰ ਹਿੱਟ ਸੁਪਰ ਡੁਪਰ ਹਿੱਟ ਬਣਾਉਣਾ ਹੈ ਬਿਲਕੁਲ ਜੀ ਅਤੇ ਸਾਡੇ ਵੱਲੋਂ ਵੀ ਸਾਰਿਆਂ ਵੱਲੋਂ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਜੀ ਥੈਂਕ ਯੂ ਸੋ ਮਚ ਸਾਹਿਲ ਅਤੇ ਹੁਣ ਵਾਰੀ ਆ ਗਈ ਬੱਚਿਆਂ ਦੀ ਕੀ ਕਰੀਏ ਸ਼ੋਅ ਦਾ ਫਾਰਮੈਟ ਹੈ ਦਿਲ ਸਾਡਾ ਨਹੀਂ ਕਰਦਾ ਬਟ
ਅੱਜ ਸਾਨੂੰ ਤੇ ਇਸ ਸ਼ੋਅ ਨੂੰ ਛੱਡ ਕੇ ਜਾ ਰਿਹਾ ਉਹਦਾ ਨਾਮ ਹੈ ਸਾਹਿਲ ਵਿਡੋਲੀਆ। ਸਾਹਿਲ ਮੈਂ ਤੁਹਾਨੂੰ ਦੱਸਦਾ ਹੁਣ ਇਹ ਗੱਲਾਂ ਗੋਲ ਮੋਲ ਕਰੀ ਜਾ ਰਹੇ ਆ, ਇਹ ਇਹਨਾਂ ਤੋਂ ਅਸਲ 'ਚ ਹੋ ਨਹੀਂ ਰਿਹਾ। ਗੱਲ ਇਹ ਹੈ ਕਿ ਗਾਇਆ ਸਾਰਿਆਂ ਨੇ ਅੱਛਾ, ਠੀਕ ਹੈ, ਬੱਚੇ ਸਹੀ ਕਹਿ ਰਹੇ ਵੀ ਸਾਰਿਆਂ ਨੇ ਅੱਛਾ ਗਾਇਆ, ਅਤੇ ਸਾਨੂੰ ਵੀ ਇਹੀ ਲੱਗਦਾ ਕਿ ਵੀ ਸਾਰਿਆਂ ਨੇ ਅੱਛਾ ਗਾਇਆ। ਔਰ ਜੋ ਸਾਡਾ ਚੈਨਲ ਹੈ ਉਹਨਾਂ ਨੂੰ ਵੀ ਲੱਗਦਾ ਵੀ ਸਾਰਿਆਂ ਨੇ ਅੱਛਾ ਗਾਇਆ। ਜੋ ਸਾਡਾ ਸ਼ੋਅ ਹੈ ਵੋਇਸ ਆਫ ਪੰਜਾਬ ਛੋਟਾ ਚੈਂਪ, ਜੋ ਇੱਥੇ ਜਿੰਨੇ ਵੀ ਸੱਜਣ ਹੈਗੇ ਹੈ ਸਾਰਿਆਂ ਨੂੰ ਲੱਗਦਾ ਵੀ ਸਾਰਿਆਂ ਨੇ ਅੱਛਾ ਗਾਇਆ। ਅਤੇ ਫਿਰ ਆਪਾਂ ਇੱਕ ਕੰਮ ਕਰਦੇ ਹਾਂ, ਇਹਨਾਂ ਸਾਰਿਆਂ ਨੂੰ ਗ੍ਰੈਂਡ ਫਿਨਾਲੇ 'ਚ ਲੈ ਚੱਲਦੇ। ਇਹ ਸਾਰੇ ਬੱਚੇ ਗ੍ਰੈਂਡ ਫਿਨਾਲੇ 'ਚ ਜਾ ਰਹੇ ਆ, ਸਾਰਿਆਂ ਨੂੰ ਮੁਬਾਰਕਾਂ। ਤੇ ਸਭ ਤੋਂ ਜ਼ਿਆਦਾ ਮੁਬਾਰਕਾਂ ਬਾਈ, ਨਾਗਣ ਵਾਲੀ ਬੀਨ ਤੇ ਸਾਰਿਆਂ ਨੇ ਨੱਚਣਾ ਜਿੰਨੇ ਵੀ ਨੇ, ਆ ਜਾਓ। ਛੇ ਸੁਰੀਲੇ ਬੱਚੇ ਜੋ ਜਾ ਰਹੇ ਨੇ ਜੀ ਗ੍ਰੈਂਡ ਫਿਨਾਲੇ ਵਿੱਚ। ਅਮੁਲ ਦੁੱਧ ਪੀਤਾ ਹੈ ਇੰਡੀਆ ਤਭੀ ਆਗੇ ਬੜਤਾ ਹੈ ਇੰਡੀਆ। ਸੋ ਤੁਹਾਡਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੇ ਕਿ ਤੁਸੀਂ ਇੰਨਾ ਪਿਆਰ ਦਿੱਤਾ ਜੀ ਸਾਡੇ ਇਸ ਸ਼ੋਅ ਨੂੰ। ਇਸ ਸ਼ੋਅ ਨੇ ਵਾਕਈ ਇਸ ਸਾਲ ਬੁਲੰਦੀਆਂ ਛੂਹੀਆਂ ਨੇ, ਸਾਰੇ ਪੰਜਾਬੀਆਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਸ਼ੋਅ ਨੂੰ ਪਿਆਰ ਦਿੱਤਾ ਹੈ। ਹੁਣ ਸਾਡੀ ਤੇ ਤੁਹਾਡੀ ਮੁਲਾਕਾਤ ਹੋਏਗੀ ਜੀ ਗ੍ਰੈਂਡ ਫਿਨਾਲੇ ਵਿੱਚ। ਦਿਓ ਜੀ ਮੈਨੂੰ ਇਜਾਜ਼ਤ, ਦੇਖਦੇ ਰਹੋ ਪੀਟੀਸੀ ਪੰਜਾਬੀ। ਪੰਜਾਬ ਬੋਲੇ ਵਾਂਸ ਮੋਰ, ਅਮੁਲ ਪ੍ਰੈਜ਼ੈਂਟਸ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4। ਨੱਚੋ।